तीन परम सुख पाया, आत्म तीन परम सुख पाया। मन ना रहे, मन ना रहे कैसी मीनू प्यारी, कैसी मीनू प्यारी। मन ना रहे, मन ना रहे कैसी मीनू प्यारी, कैसी मीनू प्यारी। एक कड़ी दिन से मौको बहुत दिहाड़ी, एक कड़ी दिन से मौको बहुत दिहाड़ी। मन ना रहे, मन ना रहे कैसी मीनू प्यारी, कैसी मीनू प्यारी, कैसी मीनू प्यारी, कैसी मीनू प्यारी। वाहिगुरु। सब दुख गवाए जियो,
मेरा सबहु दुख गवाए जियो। हूँ आया दूरों चल के, हूँ आया सिखड़ा तिस निम निम लागू पाए जियो। आखा बिरथा जी की गुर सज्जन देह मिलाए जियो, गुर सज्जन देह मिलाए जियो। सज्जन देह मिलाए जियो। हूँ आया दूरों चल के, हूँ आया मैं तक ही तो शरणाए जियो। तिस निम निम लागू पाए जियो, सोई दस उपदेशड़ा मेरा मन अनचना काहू जाए जियो। एह मन तैकु देव सा मैं मार्ग देहु बताए जियो, मैं मार्ग देहु बताए जियो। मार्ग देहु बताए जियो। हूँ आया दूरों चल के, हूँ आया मैं तक ही तो शरणाए जियो। हूँ आया दूरों चल के, हूँ आया चले भाई अड़े गुर कह सु कार कमाए जियो। त्यागे मन की मतड़ी विसारे दूजा भाव जियो। क्यों पावे हर दरसावड़ा नह लगे तत्ती वाओ जियो। बोल न जानदा मैं कहया सब हुक्माओ जियो, मैं कहया सब हुक्माओ जियो। मैं कहया सब हुक्माओ जियो। हूँ आया
तकी तौ शरणाय जियो। मैं तकी तौ शरणाय जियो। चल के चल के मैं तकी तौ शरणाय जियो। मैं आशा रखी चित में मेरा सब दुख गवाए जियो। गुरु प्यारे साध संगत जियो, वडभागी हो तनता दे योग हो जो सतगुरु जी की पावन बाणी राही अपने जीवन में सपना बना रहे हो। जीवन दियाँ अमोलक कड़ियाँ गुरु के लेखे ला रहे हो। आओ बड़े प्यार सत्कार नाल साढ़े पास पंथ के महान विद्वान सत्कार योग सरबजीत सिंह जी धूंदा जो कि साढ़े दरमियान पहुँच चुके हैं। आओ उन्हां पासों गुरमत विचारा बड़े प्यार साथ श्रवण करिए। सो बेनती है बड़े प्यार सत्कार नाल आओ तकरीबन 8 बजे तक आपां गुरमत विचारा नाल सांझ पाउणी है पंथ दे महान विद्वान ज्ञानी सरबजीत सिंह जी धूंदा उन्हां पासों गुरमत विचारा श्रवण करिए। वाहिगुरू जी का खालसा वाहिगुरू जी की फतह। पढ़े लिखे भी होंगे पर जो इंसान
जिंदगी दे विच बदलाव लिआउंदा है, जो लोगों नूं इह दसदा है कि असलियत की है, वह लोग बहुत घट मिलते हैं, उन्हों का विरोध भी काफ़ी हुंदा है, वो हमेशा ही सच बोलते हैं। मैं गल कर रहा सी सरदार गुरमेर सिंह जी, वो कहते साढ़े तो जूनियर होंगे सी, बड़ी गुरु की कृपा है, क्योंकि गुरमेर सिंह भी जो कोई उन्होंने गल करो ना तो वह जो जवाब आप फटाफट दे देंगे। मैं उन्होंने पूछया, मैं क्या जब अर्जन के गुरनी आ एक साउथ वैसट से एक पैनमा से कितने बोलीए, मैं फटाफट कहते पैनमा लेंगे इतने बैठे होने शायद आप बैठे कहते पैनमा लेंगे। मैं क्या वो क्यों कहता रस्ते खबर आदि चेता पता कि पालने सतसंग जी। जिस इंसान ने संगत की होहों के लफ्ज निकलते हैं कि वह हर एक सिक्ख्या ही दिता है। सो बड़े भागों वाले हैं अज भी उन्होंने प्रोग्राम, तो इस अलावा 30 मई को 31 मई को 5 तारीख को इन्हों का प्रोग्राम इतने होगा। तो संत के चरणों में बेनती है कि इस तरह सारे ने हम आगे पहुँचने की कृपालता करनी, तो कि पता लग सके कि असी इन्हों सुनते हैं, ये होर खोज कर साढ़े होर वाद बदलाव लिया, जो पखंडवाद है इंडिया जो पखंडी हैं उन्होंने महात्मा गुरबाणी के जरिए आओ हम सुनते हैं। प्रोफेसर सरबजीत सिंह जी धुंदा वाहेगुरु जी का खालसा वाहेगुरू जी। धन वाहिगुरु साहिब जी, गुर बिन घूर अंधार, गुरु बिन समझ न आवै, गुर बिन सुरत न सिद्ध, गुरु बिन मुकत न पावै, गुर कर सच विचार, गुरु कर रे मन मेरे, गुर कर शब्द सपन अगन कटै सब तिरे, गुर नायण बैन गुर गुर करो, गुरु सत कव नल कहै, जिन गुरु ना देखियो नह कियो, ते अकेथ संसार में। एक ओंकार सत नाम करता पुरख, निर्भौ निर्वैर अकाल मूरत, अजूनी सह भंग गुरप्रसाद, ए मन प्यारिया तू सदा सच संभाले, ए कुटुंब तू जे देखदा चले नहीं तेरे नाले, साथ तेरा चले नाही तिस नाल क्यों चित लाइए, ऐसा काम मूले ना कीचे
जित अंत पछोताई है। सतगुरु का उपदेश सुन तू हुवै तेरे नाले, कह नानक मन प्यारे तू सदा सच संभाले। परम सन्मान योग तन तन शब्द गुरु श्री गुरु ग्रंथ साहब जी की पावन गोद विच जुड़ बैठी गुरु प्यारी साध संगत जीओ, शामा वेले दे गुरमत समागम विच आपां सारे हाजरी भर रहे हैं। मेरे तो पहला आप जी ने सत्कारयोग भाई साहब होना दे जत्थे पासों बहुत प्यार नाल सतगुर की पावन बाणी का कीर्तन सरवण किया। आओ तीजे पातशाह धन गुरु अमरदास महाराज तिन्हां दी रसना तो उचारण कीती हुई आनंद साहब की बाणी जो है 11 नंबर पौड़ी 917 नंबर अंक ते गुरु ग्रंथ साहब जी विच ये पावन पौड़ी सुभायमान है। जितने भी गुरु प्यारे गुरु की गोद विच बैठे हो जां लाइव टीवी इंटरनेट माध्यम राही अपने घरां विच बैठे सरवण कर रहे हो, बड़े अदब नाल फतेह प्रवान करो जी। वाहिगुरु जी का खालसा, वाहिगुरु जी की फतेह। सात संगत जी, गुरु अमरदास महाराज जी ने इस पावन पौड़ी विच की उपदेश बख्शिश किया है, की सिख्या दिती है। वैसे तो दुनिया का हर ज्ञान इंसान के मन नाल संबंधित है। तुसी कोई भी गल किसी नूं समझाउणी है तो वह मन द्वारा ही सीखी जा सकती है। एक कोई चीज़ है जिहदे विच तब्दीली आउंदी है, जिसनूं आपां बाणी विच बड़े प्यार नाल शब्द जदों असीं गुरु ग्रंथ साहिब जी की बाणी का पाठ करते हाँ तो सानूं सैकड़े इदां दीआं उदाहरणां गुरबाणी विच्चों मिल जांदियां ने, जिथे सतगुर ने मन नूं घड़न की गल, मन नूं नवें सिरों तैयार करन की गल बाणी विच बड़े प्यार नाल कीती है। जदों असीं बड़े ध्यान नाल सुरत टका के अपने सतगुर की विचार नूं समझण दा यतन करदे हां, बड़ियां जीवन दीआं कुंडियां खुलदियां ने, मनुख नूं जिंदगी जीउण दा पता लगदा है। जिवें तन दीआं बीमारियां होर ने, मन दीआं बीमारियां होर ने, इदां ही तवज्जो दे के सुणियो तां कि गल समझ पै जाए। इदां जदों कुटुंब शब्द आउंदा है, कुटुंब दा अर्थ है परिवार। कुछ रिश्ते आ साडे जिहड़े साडे शरीर नाल संबंधित ने, जिवें साडी माता है, पिता है, भैण भरा हुंदे ने, ताए चाचे हुंदे ने, ये साडे तन दे रिश्ते ने। पर कुछ रिश्ते ने जिहड़े साडे मन दे ने। तन दे रिश्ते साडे सारयां दे अलग अलग ने, माता का नाम अलग है, पिता का नाम अलग है, भैण भरा अलग ने साडे। पर जिहड़ा मन का कुटुंब है, मन की फैमिली, ये लगभग सारे सारयां दी इक्को ही है। जदों बाणी च आखिया एक पिता, सारे बोलो एक पिता एक सके हम। जे तुहाडा बच्चा इत्थों दा जंपल जां गुरुद्वारे आए, साडा बच्चा सानूं सवाल करे मां साढ़े संसार ते माता पिता सारयां दे अलग अलग ने, पर बाणी च लिखिया एक पिता एक सके हम बारक। असी किवें एक उस प्यो दे पुत्र होए, उत्थे गल आएगी मनुख दे इंसानी जीवन दे अंदर दी। अंदरूनी तौर ते असी सारे एक प्यो दे पुत्र हाँ, उत्थे कोई फर्क नहीं है। इस करके गुरु ग्रंथ साहिब जी की पूरी दुनिया विच विलखणता है। कभी सोचा जो भाई गुरदास जी ये गल कहते हैं, जहर पीर जगत गुर बाबा। भाई गुरदास जी कहते ने ये जगत का बाबा है। किसी होर ग्रंथ बारे भी ये या किसी होर गुरु बारे भी ये शब्द सुनने तो अनु मिलते हैं भी पूरी दुनिया का बाबा कोई लिखिया कित मिलता हो। कारण की सी? क्योंकि साढ़े बाबे ने इंसान के मन की गल की, मन दुनिया के हर मनुख के कोल है,
ਭਾਵੇਂ ਉਹ ਕਾਲਾ ਹੈ, ਭਾਵੇਂ ਗੋਰਾ ਹੈ, ਭਾਵੇਂ ਜੈਨੀ ਹੈ, ਭਾਵੇਂ ਬੋਧੀ ਹੈ ਅਤੇ ਭਾਵੇਂ ਪਾਰਸੀ ਹੈ। ਇਹੋ ਵਜ੍ਹਾ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਦਰਜ ਕੀਤੀ। ਇਹ ਨਹੀਂ ਵੇਖਿਆ ਗਿਆ ਕਿ ਕੋਈ 11ਵੀਂ ਸਦੀ ਦੇ ਵਿੱਚ ਸ਼ੇਖ ਫਰੀਦ ਜੀ ਪੈਦਾ ਹੋਏ ਨੇ, ਉਹਨਾਂ ਦੀ ਵਿਚਾਰਧਾਰਾ ਨੂੰ ਵੀ ਅੰਕਿਤ ਕਰ ਦਿੱਤਾ। ਇਹ ਨਹੀਂ ਵੇਖਿਆ ਗਿਆ ਕਿ ਤੂੰ ਕਿਹੜੇ ਮਜ਼ਹਬ ਨਾਲ ਸੰਬੰਧ ਰੱਖਦਾ, ਤੂੰ ਤੇਰੀ ਕਿਹੜੀ ਕੁੱਲ ਹੈ, ਤੇਰੀ ਕਿਹੜੀ ਜਾਤ ਹੈ। ਗੱਲ ਵਿਚਾਰਧਾਰਾ ਦੀ ਸੀ। ਐਡਾ ਕੀਮਤੀ ਖਜ਼ਾਨਾ ਹੈ ਸਾਡੇ ਕੋਲ ਜਿਹੜਾ ਅਸੀਂ ਇੱਕ ਥਾਂ 'ਤੇ ਇਕੱਠਾ ਕੀਤਾ, ਜਿਹਨੂੰ ਅਸੀਂ ਨਮਸਕਾਰ ਕਰਦੇ ਹਾਂ। ਹੁਣ ਗੁਰੂ ਅਮਰਦਾਸ ਮਹਾਰਾਜ ਜੀ ਦੀ ਪਾਵਨ ਪੌੜੀ ਦੀ ਵਿਚਾਰ ਸਮਝਣ ਤੋਂ ਪਹਿਲਾਂ ਇੱਕ ਵਾਰ ਸਾਰੀ ਸੰਗਤ ਨੂੰ ਬੇਨਤੀ ਹੈ, ਬੜੇ ਪਿਆਰ ਨਾਲ ਇਹਨਾਂ ਤੁਕਾਂ ਦਾ ਪਾਠ ਕਰੋ ਅਤੇ ਆਪਣੇ ਮਨ ਨੂੰ ਨਾਲ ਨਾਲ ਤੋਰਨ ਦਾ ਯਤਨ ਕਰਿਓ। ਜਿਵੇਂ ਸਾਡਾ ਤਨ ਤੁਰਦਾ ਹੈ ਨਾ, ਮਨ ਵੀ ਤੁਰਦਾ ਹੈ। ਮਨ ਦੀ ਬੜੀ ਤੇਜ਼ ਰਫਤਾਰ ਹੈ। ਇਹਨੂੰ ਬਾਣੀ ਚੇਂਜ ਲਿਖਿਆ ਹੈ, ਸੰਤੋ ਮਨ ਪਵਣੇ ਸੁਖ ਬਣਿਆ। ਹਵਾ ਨਾਲੋਂ ਵੀ ਜ਼ਿਆਦਾ ਤੇਜ਼ ਹੈ ਮਨ। ਹੁਣ ਤੁਸੀਂ ਇੱਥੋਂ ਆਪਣੇ ਤਨ ਨੂੰ ਆਪਣੇ ਘਰ ਲੈ ਕੇ ਜਾਣਾ ਹੋਵੇ ਤੁਹਾਨੂੰ ਟਾਈਮ ਲੱਗਣਾ ਹੈ। ਤੁਸੀਂ ਕਿੰਨੇ ਮੀਲ ਤੋਂ ਘਰੋਂ ਆਏ ਜੇ, ਉਸ ਹਿਸਾਬ ਨਾਲ ਤੁਹਾਨੂੰ ਟਾਈਮ ਲੱਗੂ। ਪਰ ਜੇ ਤੁਸੀਂ ਆਪਣੇ ਮਨ ਨੂੰ ਆਪਣੇ ਘਰ ਦੇ ਬਾਹਰਲੇ ਦਰਵਾਜ਼ੇ ਲਾ ਕੇ ਲੈ ਕੇ ਜਾਣਾ ਹੋਵੇ ਤਾਂ ਕਿੰਨਾ ਸਮਾਂ ਲੱਗੇਗਾ ਭਲਾ। ਅੱਖ ਝਮਕਣ ਜਿਤਨੇ ਸਮੇਂ ਤੋਂ ਵੀ ਪਹਿਲਾਂ ਤੁਹਾਡਾ ਮਨ ਤੁਹਾਡੇ ਬਾਹਰਲੇ ਦਰਵਾਜ਼ੇ 'ਤੇ ਪਹੁੰਚੂ। ਪਰ ਜੇ ਤੁਸੀਂ ਆਪਣੇ ਤਨ ਨੂੰ ਉੱਥੇ ਲੈ ਕੇ ਜਾਣਾ ਹੋਵੇ ਤਾਂ ਟਾਈਮ ਲੱਗੇਗਾ। ਮਨ ਦੀ ਰਫਤਾਰ ਇੰਨੀ ਤੇਜ਼ ਹੈ, ਇਸੇ ਕਰਕੇ ਅਸੀਂ ਕੱਤ ਜਾਈਏ ਰੇ ਘਰ ਲਾਗੋ ਰੰਗ। ਮੇਰਾ ਚਿੱਤ ਨਾ ਚੱਲੇ, ਹੁਣ ਮੇਰਾ ਚਿੱਤ ਚੱਲਦਾ ਨਹੀਂ ਆ। ਕੱਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚੱਲੇ। ਮਨ ਭਇਓ ਪੰਗ, ਹੁਣ ਮੇਰਾ ਮਨ ਪੰਗ ਹੋ ਗਿਆ, ਪਿੰਗਲਾ ਹੋ ਗਿਆ, ਹੁਣ ਮੇਰਾ ਮਨ ਤੁਰਦਾ ਨਹੀਂ ਹੈ, ਅਪਾਹਜ ਹੋ ਗਿਆ, ਕਿਹੜੇ ਕੰਮ ਨੂੰ ਨਹੀਂ ਤੁਰਦਾ। ਹੁਣ ਜਦੋਂ ਕੋਈ ਪੁੱਠੇ ਕੰਮ ਨੂੰ ਮੇਰੇ ਲਾ ਕੇ ਗੱਲ ਕਰਦਾ ਤਾਂ ਮੈਂ ਕਹਿੰਦਾ ਨਹੀਂ, ਹੁਣ ਮੈਂ ਪਿੰਗਲਾ ਹੋ ਗਿਆ ਵਾਂ, ਹੁਣ ਮੈਂ ਅਪਾਹਜ ਹੋ ਗਿਆ ਵਾਂ, ਕਿਉਂਕਿ ਗੂੰਗਾ ਹੂਆ ਬਾਵਰਾ ਬਹਿਰਾ ਹੂਆ ਕਾਨ ਪਾਉਂ ਅਤੇ ਪਿੰਗਲ ਭਇਆ ਮਾਰਿਆ ਸਤਿਗੁਰਬਾਨ। ਹੁਣ ਗੁਰੂ ਨੇ ਗਿਆਨ ਦਾ ਤੀਰ ਮਾਰ ਕੇ ਅਤੇ ਮੈਨੂੰ ਪਿੰਗਲਾ ਕਰਤਾ, ਅਪਾਹਜ ਕਰਤਾ। ਹੁਣ ਮੈਨੂੰ ਕਹਿੰਦਾ ਚੱਲ ਝੂਠੀ ਗਵਾਹੀ ਦੇਣ ਚੱਲੀਏ, ਚੱਲ ਫਲਾਣੇ ਥਾਂ 'ਤੇ ਕਰਮ ਕਰਨ ਚੱਲੀਏ, ਅਤੇ ਮੈਂ ਕਿਉਂ ਹੱਥ ਖੜੇ ਕਰ ਦੇਣਾ। ਨਾ ਭਰਾ, ਮੇਰੇ ਕੋਲ ਹੁਣ ਤਾਕਤ ਹੈ ਨਹੀਂ, ਮੈਂ ਪਿੰਗਲਾ ਹੋ ਗਿਆ। ਬੰਦੇ ਦੇ ਪੈਰ ਬਾਅਦ ਵਿੱਚ ਤੁਰਦੇ ਨੇ, ਮਨ ਪਹਿਲਾਂ ਤੁਰਦਾ ਵਾ। ਮਨ ਪਹਿਲਾਂ ਯਾਤਰਾ ਕਰ ਆਉਂਦਾ, ਤਨ ਬਾਅਦ ਵਿੱਚ ਜਾਂਦਾ। ਤੁਸੀਂ ਕੋਈ ਵੀ ਕਰਮ ਕਰਨਾ, ਕੋਈ ਗਲਤ ਕੰਮ ਕਰਨਾ, ਬਾਡੀ ਬਾਅਦ ਵਿੱਚ ਜਾਏਗੀ, ਮਨ ਉੱਥੋਂ ਪਹਿਲਾਂ ਯਾਤਰਾ ਕਰ ਆਏਗਾ। ਮਨ ਤੁਹਾਨੂੰ ਪ੍ਰੇਰਨਾ ਦਿੰਦਾ, ਇਸੇ ਕਰਕੇ ਨੂੰ ਖੋਤਾ ਆਖਿਆ ਸੀ ਬਾਣੀ 'ਚ। ਮਨ ਖੁਟਹਰ, ਤੇਰਾ ਨਹੀਂ ਵਿਸ਼ਵਾਸ, ਤੂੰ ਮਹਾਂ ਉਦਮਾਦਾ, ਖਰਕਾ ਪੈਂਖਰ ਤੋ ਛੁੱਟੇ ਜੋ ਉੱਪਰ ਲਾਦਾ। ਇਹ ਗਧਾ ਹੈ। ਗੁਰੂ ਸਾਹਿਬ ਕਹਿੰਦੇ ਨੇ ਜਿਵੇਂ ਖੋਤੇ ਦੇ ਉੱਤੇ ਭਾਰ ਲੱਦਿਆ ਹੋਵੇ, ਐਂ ਅਰਮਾਨ ਨਾਲ ਤੁਰਿਆ ਜਾਂਦਾ, ਉੱਦਾਂ ਲੱਤਾਂ ਮਾਰਦਾ ਜਦੋਂ ਖਾਲੀ ਹੁੰਦਾ ਉਹ ਗਧਾ। ਉੱਥੇ ਭਾਰ ਲਾਦੋ ਫਿਰ ਨਹੀਂ ਮਾਰਦਾ, ਇਹ ਮਨ ਵੀ ਖਾਲੀ ਹੈ, ਤਾਂ ਤੇ ਲੱਤਾਂ ਮਾਰਦਾ। ਪੱਗਾਂ ਬਿਨ ਹੁਰੀਆਂ ਮਾਰਤਾ, ਪੈਰ ਹੈ ਨਹੀਂ ਪਰ ਲੱਤਾਂ ਮਾਰਦਾ। ਹੁਣ ਮਨ ਦੀਆਂ ਲੱਤਾਂ ਹੈਗੀਆਂ ਨੇ, ਬਣ ਜਿਹਾ ਪੱਗਾਂ ਬਿਨ ਹੁਰੀਆਂ ਮਾਰਤਾ। ਬਦਨੇ ਬਿਰ ਖਿਰ ਖਿਰ ਹੱਸਦਾ, ਇਹਦਾ ਮੂੰਹ ਹੈ ਨਹੀਂ ਪਰ ਹੱਸਦਾ ਬੜਾ। ਆਪਾਂ ਕਹਿੰਦੇ ਮਨ ਦਾ ਮੂੰਹ ਕੋਈ ਨਹੀਂ ਹੈਗਾ ਪਰ ਮਨ ਹੱਸਦਾ ਬੜਾ। ਕਿਵੇਂ ਹੱਸਦਾ, ਕਿਵੇਂ ਆਪਾਂ ਨਹੀਂ ਕਹਿੰਦੇ? ਕਈ ਵਾਰੀ ਬੰਦਾ ਅੰਦਰੋਂ ਤੁਹਾਡੇ ਨਾਲ ਕਈ ਵਾਰੀ ਮੂੰਹ ਜਿਹਾ ਢਿੱਲਾ ਕਰਕੇ ਅਫਸੋਸ ਕਰਦਾ, ਪਰ ਅੰਦਰ ਉਹਦੇ ਲੱਡੂ ਫੁੱਟ ਰਹੇ ਹੁੰਦੇ ਨੇ, ਅੰਦਰੋਂ ਖੁਸ਼ ਹੋ ਰਿਹਾ ਹੁੰਦਾ ਵੀ ਅਜੇ ਇਹਦੇ ਨਾਲ ਹੋਰ ਹੋਣੀ ਹੈ, ਜੇ ਇਹਦੇ ਨਾਲ ਘੱਟ ਹੋਈ ਹੈ। ਸਾਨੂੰ ਲੱਗਦਾ ਵੀ ਇਹ ਉੱਤੋਂ ਮੇਰੇ ਨਾਲ ਦੁੱਖ ਪ੍ਰਗਟਾਵਾ ਕਰ ਰਿਹਾ। ਇਹਨੂੰ ਬਾਣੀ 'ਚ ਲਿਖਿਆ ਬਦਨੇ ਬਿਰ, ਇਹਦਾ ਮੂੰਹ ਹੈ ਨਹੀਂ, ਬਦਨ। ਬਦਨੇ ਬਿਨ ਖਿਰ ਖਿਰ ਹੱਸਤਾ, ਪੱਗਾਂ ਬਿਨ ਹੁਰੀਆਂ ਮਾਰਤਾ, ਪੈਰ ਹੈ ਨਹੀਂ ਪਰ ਲੱਤਾਂ ਮਾਰਦਾ ਮਨ। ਹੁਣ ਇੱਦਾਂ ਹੀ ਜਿਹੜਾ ਇੱਥੇ ਸ਼ਬਦ ਆਖਿਆ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਕਿਹਨੂੰ ਕਿਹਾ ਜਾ ਰਿਹਾ? ਮਨ ਨੂੰ, ਤਨ ਨੂੰ ਨਹੀਂ ਕਿਹਾ ਜਾ ਰਿਹਾ। ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ। ਸਾਰੇ ਪੜ੍ਹੋ ਇੱਕ ਵਾਰ, ਸਦਾ ਸੱਚ ਸੰਭਾਲੇ, ਸਦਾ ਸੱਚ ਸੰਭਾਲੇ, ਸਦਾ ਸੱਚ ਸੰਭਾਲੇ, ਤੂੰ ਸਦਾ ਸੱਚ ਸੰਭਾਲੇ। ਸਾਰੇ ਪੜ੍ਹੋ, ਕੋਈ ਰਸਨਾ ਇੱਦਾਂ ਦੀ ਨਾ ਰਵੇ, ਸਾਹਮਣੇ ਸਕਰੀਨ 'ਤੇ ਸ਼ਬਦ ਹੈ, ਸਾਰੇ ਪੜ੍ਹੋ। ਤੂੰ ਸਦਾ ਸੱਚ ਸੰਭਾਲੇ, ਤੂੰ ਸਦਾ ਸੱਚ ਸੰਭਾਲੇ, ਤੂੰ ਸਦਾ
ਏ ਮਨ ਪਿਆਰਿਆ, ਏ ਮਨ ਪਿਆਰਿਆ, ਵਾਹ ਵਾਹ, ਤੂੰ ਸਦਾ ਸੱਚ ਸੰਭਾਲੇ, ਤੂੰ ਸਦਾ ਸੱਚ ਸੰਭਾਲੇ, ਤੂੰ ਸਦਾ ਇਹ ਕੁਟੰਬ ਤੂੰਜੇ ਦੇਖਦਾ, ਇਹ ਕੁਟੰਬ ਤੂੰਜੇ ਦੇਖਦਾ, ਵਾਹ ਵਾਹ ਵਾਹ, ਚੱਲੇ ਨਹੀਂ ਤੇਰੇ ਨਾਲੇ, ਚੱਲੇ ਨਹੀਂ ਤੇਰੇ ਨਾਲੇ, ਚੱਲੇ ਨਹੀਂ, ਸਾਥ ਤੇਰੇ ਚੱਲੇ ਨਹੀਂ, ਸਾਥ ਤੇਰੇ ਚੱਲੇ ਨਹੀਂ, ਵਾਹ ਵਾਹ, ਤਿਸ ਨਾਲ ਕਿਉਂ ਚਿੱਤ ਲਾਈਐ, ਤਿਸ ਨਾਲ ਕਿਉਂ ਚਿੱਤ ਲਾਈਐ, ਤਿਸ ਐਸਾ ਕੰਮ ਮੂਲੇ ਨਾ ਕੀਚੈ, ਐਸਾ ਕੰਮ ਮੂਲੇ ਨਾ ਕੀਚੈ, ਕਿੱਡਾ ਪਿਆਰਾ ਬਚਨ ਹੈ, ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈ ਹੈ, ਜਿਤ ਅੰਤ ਪਛੋਤਾਈ ਹੈ, ਜਿਤ ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਹੋਵੇ ਤੇਰੇ ਨਾਲੇ, ਹੋਵੇ ਤੇਰੇ ਨਾਲੇ, ਹੋਵੇ ਤੇਰੇ ਨਾਲੇ, ਹੋਵੇ ਤੇਰੇ ਨਾਲੇ, ਕਹਿ ਨਾਨਕ ਮਨ ਪਿਆਰੇ, ਕਹਿ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸੰਭਾਲੇ, ਤੂੰ ਸਦਾ ਸੱਚ ਸੰਭਾਲੇ, ਤੂੰ ਗੁਰੂ ਅਮਰਦਾਸ ਮਹਾਰਾਜ ਜੀ ਦੀ ਆਨੰਦ ਬਾਣੀ, ਜਿਹਨੂੰ ਅਸੀਂ ਸਤਿਕਾਰ ਨਾਲ ਆਨੰਦ ਸਾਹਿਬ ਕਹਿੰਦੇ ਹਾਂ, ਇੱਦਾਂ ਹੀ ਬਾਣੀ 'ਚ, ਬਾਣੀ ਦਾ ਨਾਮ ਜਪ ਹੈ, ਪਰ ਜਦੋਂ ਅਸੀਂ ਆਪਣੀ ਬੋਲੀ 'ਚ ਕਹਿੰਦੇ ਹਾਂ ਜਪਜੀ ਸਾਹਿਬ ਕਹਿੰਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜਿਹੜਾ ਸਿਰਲੇਖ ਹੈ ਉਹ ਬਾਣੀ ਦਾ ਨਾਮ ਕੀ ਹੈ, ਜਪ, ਇੱਦਾਂ ਹੀ ਸੁਖਮਣੀ ਬਾਣੀ ਦਾ ਨਾਮ ਹੈ, ਪਰ ਅਸੀਂ ਜਦੋਂ ਕਿਸੇ ਨਾਲ ਗੱਲਬਾਤ ਕਰਦੇ ਹਾਂ ਸੁਖਮਣੀ ਸਾਹਿਬ ਕਹਿੰਦੇ ਸੀ, ਆਪਸ ਵਿੱਚ ਜਦੋਂ ਗੱਲਬਾਤ ਕਰਦੇ ਹਾਂ, ਪਰ ਬਾਣੀ ਵੀ ਜਿਹੜਾ ਸਿਰਲੇਖ ਹੈ ਆਨੰਦ ਹੈ। ਹੁਣ ਜਦੋਂ ਅਸੀਂ ਆਨੰਦ ਬਾਣੀ, ਆਨੰਦ ਸਾਹਿਬ ਦੀ ਬਾਣੀ ਦੀ 11 ਨੰਬਰ ਪੌੜੀ ਦਾ ਹੁਣੇ ਰਲ ਕੇ ਸਾਰਿਆਂ ਨੇ ਗਾਇਨ ਕੀਤਾ, ਹੁਣ ਤੁਸੀਂ ਵੇਖੋ ਸਿੱਖ ਰਹਿਤ ਮਰਿਆਦਾ ਵਿੱਚ ਵੀ ਇਹ ਗੱਲ ਲਿਖੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦਾਂ ਦੀਆਂ ਤੁਸੀਂ ਧਾਰਨਾ ਲਾ ਕੇ ਸਾਜਾਂ ਨਾਲ ਬਿਨਾਂ ਸਾਜਾਂ ਤੋਂ ਰਲ ਕੇ ਕੀਰਤਨ ਕਰ ਸਕਦੇ ਹੋ, ਕੀਤਾ ਜਾ ਸਕਦਾ, ਗੁਰਬਾਣੀ ਦੇ ਬਹੁਤ ਐਸੇ ਸ਼ਬਦ ਨੇ। ਹੁਣ ਗੁਰੂ ਅਮਰਦਾਸ ਮਹਾਰਾਜ ਜੀ ਦੀ ਇਹ ਪਾਵਨ ਪੌੜੀ ਜਿਸ ਦਾ ਅਸੀਂ ਪਾਠ ਕੀਤਾ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਧਿਆਨ ਨਾਲ ਸੁਣਿਓ ਤਾਂ ਗੱਲ ਸਮਝ ਪੈ ਜੇ। ਹੁਣ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ ਇਹ ਪਿਆਰਿਆ ਮਨਾ ਤੂੰ ਸਦਾ ਹੀ ਸੱਚ ਨੂੰ ਸੰਭਾਲ। ਜਦੋਂ ਵੀ ਕੋਈ ਚੀਜ਼ਾਂ ਸੰਭਾਲੀਆਂ ਜਾਂਦੀਆਂ ਨੇ ਉਹਨਾਂ ਨੂੰ ਸੰਭਾਲਣ ਲਈ ਵੱਖਰੇ ਵੱਖਰੇ ਪ੍ਰਬੰਧ ਹੁੰਦੇ ਨੇ ਸਾਡੇ ਘਰਾਂ 'ਚ। ਜਦੋਂ ਅਸੀਂ ਕੱਪੜੇ ਰੱਖਦੇ ਹਾਂ ਆਪਣੇ ਘਰਾਂ 'ਚ, ਕੱਪੜਿਆਂ ਨੂੰ ਸੰਭਾਲਣ ਦਾ ਅਲਮਾਰੀਆਂ ਬਣੀਆਂ ਹੋਈਆਂ ਨੇ, ਹੈਂਗਰਾਂ 'ਚ ਪਾ ਕੇ ਕੱਪੜੇ ਟੰਗੇ ਹੋਏ ਨੇ, ਗਰੋਸਰੀ ਨੂੰ ਸਾਂਭਣ ਦਾ ਵੀ ਵੱਖਰਾ ਵੱਖਰਾ ਪ੍ਰਬੰਧ ਹੈ, ਆਟਾ ਵੱਖਰਾ ਪਿਆ ਹੈ, ਦਾਲ ਵੱਖਰੀ ਪਈ ਹੈ, ਹਲਦੀਆਂ ਮਿਰਚ ਮਸਾਲੇ ਜਿੰਨੇ ਵੀ ਹੁੰਦੇ ਨੇ ਸਾਡੇ ਵੱਖਰੇ ਵੱਖਰੇ ਅਸੀਂ ਡੱਬਿਆਂ 'ਚ ਸਾਂਭ ਕੇ ਰੱਖੇ ਹੁੰਦੇ ਨੇ। ਕਿਸਾਨ ਆਪਣੇ ਪਸ਼ੂਆਂ ਵਾਸਤੇ ਚਾਰਾ ਤੂੜੀ ਜੋ ਵੀ ਉਹਨੂੰ ਸੁੱਕਾ ਚਾਹੀਦਾ ਉਹਨੇ ਸਾਂਭ ਕੇ ਰੱਖਿਆ ਹੁੰਦਾ, ਪਤਾ ਹੁੰਦਾ ਮੈਂ ਲੋੜ ਪੈ ਗਈ ਤਾਂ ਮੈਂ ਵਰਤ ਲਵਾਂਗਾ।
ਹੁਣ ਇੱਥੇ ਸ਼ਬਦ ਆਇਆ ਸੱਚ। ਸੱਚ ਨੂੰ ਸੰਭਾਲਣ ਲਈ ਵੀ ਤਾਂ ਕੋਈ ਭਾਂਡਾ ਚਾਹੀਦਾ ਹੈ ਨਾ। ਉਹ ਕਿਹੜਾ ਭਾਂਡਾ ਹੈ? ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਵਾਕ ਹੈ। ਵੇਖੋ ਬਾਣੀ ਦੀ ਵਿਆਖਿਆ ਆਪਾਂ ਬਾਣੀ 'ਚੋਂ ਕਰਾਂਗੇ, ਗੱਲ ਸੌਖਿਆਂ ਸਮਝ ਆਏਗੀ। ਗੁਰੂ ਨਾਨਕ ਸਾਹਿਬ ਜੀ ਦਾ ਵਾਕ ਹੈ, ਹਾਣ ਹੱਟ ਕਰ ਯਾਰ ਜਾ। ਇੱਕ ਦੁਕਾਨ ਦਾ ਨਕਸ਼ਾ ਖਿੱਚਿਆ ਗੁਰੂ ਨਾਨਕ ਸਾਹਿਬ ਜੀ ਨੇ। ਜਿਵੇਂ ਇੱਕ ਦੁਕਾਨਦਾਰ ਹੁੰਦਾ, ਦੁਕਾਨਦਾਰ ਦੇ ਕੋਲ ਪੁਰਾਣੇ ਸਮੇਂ 'ਚ ਮਰਦਬਾਨ ਹੁੰਦੇ ਸੀ। ਜਿਵੇਂ ਅੱਜ ਕੱਲ੍ਹ ਤੁਸੀਂ ਕਿਸੇ ਸਟੋਰ 'ਤੇ ਜਾਂਦੇ, ਉਹਨਾਂ ਨੇ ਸਮਾਨ ਪੈਕ ਕਰਕੇ ਵੱਖਰੇ ਵੱਖਰੇ ਤਰੀਕੇ ਨਾਲ ਰੱਖਿਆ ਹੁੰਦਾ। ਪੁਰਾਣੇ ਸਮੇਂ 'ਚ ਮਰਦਬਾਨ ਹੁੰਦੇ ਸੀ, ਅਤੇ ਮਰਦਬਾਨ ਦੇ ਬਾਹਰੋਂ ਦਿਸ ਪੈਂਦੀ ਹੁੰਦੀ ਸੀ ਵੀ ਅੰਦਰ ਚੀਜ਼ ਕਿਹੜੀ ਪਈ ਹੈ। ਮਖਾਣੇ ਦਿਸ ਪੈਣੇ, ਖੰਡ ਦਿਸ ਪੈਣੀ, ਪੱਤੀ ਦਿਸ ਪੈਣੀ, ਅਤੇ ਉਹਨੇ ਵੱਖਰੇ ਵੱਖਰੇ ਸਮਾਨ ਸਾਂਭ ਕੇ ਰੱਖਿਆ ਹੁੰਦਾ ਸੀ। ਪਾਤਸ਼ਾਹ ਜੀ ਨੇ ਇੱਕ ਦੁਕਾਨ ਦਾ ਨਕਸ਼ਾ ਖਿੱਚ ਕੇ ਇੱਦਾਂ ਬਿਆਨ ਕੀਤਾ, ਕਹਿੰਦੇ ਆਪਣੀ ਬੀਤ ਰਹੀ ਉਮਰ ਨੂੰ, ਲੰਘ ਰਹੀ ਉਮਰ ਨੂੰ, ਜਿਹੜਾ ਤੇਰਾ ਇੱਕ ਇੱਕ ਸਵਾਸ ਰੋਜ਼ ਬੀਤ ਰਿਹਾ, ਇਹਨੂੰ ਦੁਕਾਨ ਬਣਾ ਲਾ। ਅਤੇ ਇਹ 'ਚ ਸੌਦਾ ਕਿਹੜਾ ਬਣਾਉਣਾ? ਹਾਣ ਹੱਟ ਕਰ ਯਾਰ ਜਾ। ਸਾਰੇ ਬੋਲੋ, ਹਾਣ ਹੱਟ ਕਰ ਯਾਰ ਜਾ, ਸੱਚ ਨਾਮ ਕਰ ਵੱਥ। ਜਿਹੜਾ ਮੈਂ ਰੋਜ਼ ਸਮਾਂ ਗੁਜ਼ਾਰ ਰਿਹਾ ਇਹ ਦੁਕਾਨ ਆ, ਅਤੇ ਇਸ ਦੁਕਾਨ ਵਿੱਚ ਹੁਣ ਮੈਂ ਸੌਦਾ ਕਿਹੜਾ ਰੱਖਣਾ? ਸੱਚ ਨਾਮ ਕਰ ਵੱਥ, ਸੱਚੇ ਨਾਮ ਦੀ ਵਸਤੂ ਨੂੰ ਇਹ 'ਚ ਮੈਂ ਟਿਕਾ ਕੇ ਰੱਖਣਾ। ਹੁਣ ਸੱਚੇ ਨਾਮ ਦੀ ਵਸਤੂ ਨੂੰ ਸਾਂਭਣਾ ਕਾਚਾ। ਸੁਰਤ ਸੋਚ ਕਰ ਭਾਂਡ ਸਾਲ। ਸਾਰੇ ਬੋਲੋ, ਸੁਰਤ ਸੋਚ ਕਰ। ਹੁਣ ਗੱਲ ਆ ਗਈ ਨਾ, ਸੁਰਤ ਸੋਚ, ਸੁਰਤ ਸੋਚ ਕਰ ਭਾਂਡ ਸਾਲ। ਦੁਕਾਨਦਾਰ ਦੇ ਕੋਲ ਮਰਦਬਾਨ ਹੁੰਦੇ ਸੀ, ਅਤੇ ਇੱਥੇ ਆਪਾਂ ਸੱਚ ਨੂੰ ਸਾਂਭਣ ਲਈ ਕਿਹੜਾ ਭਾਂਡਾ ਰੱਖਣਾ ਜੀ? ਕੀ ਅੱਜ ਇਨਸਾਨ ਦੇ ਕੋਲ ਸੁਰਤ ਹੈਗੀ ਹੈ ਜਿਹਦੇ ਵਿੱਚ ਮੈਂ ਵਸਤੂ ਸਾਂਭਣੀ? ਸਾਡਾ ਤਾਂ ਪਹਿਲੇ ਹੀ ਸਵਾਲ ਇਹ ਹੁੰਦਾ, ਮੈਂ ਬਾਣੀ ਪੜ੍ਹਦਾ ਜੀ ਮੇਰਾ ਮਨ ਨਹੀਂ ਟਿਕਦਾ, ਇਹਦਾ ਮਤਲਬ ਭਾਂਡੇ 'ਚ ਸਮਾਨ ਕੋਈ? ਬੋਲੋ ਸਤਸੰਗ ਜੀ, ਭਾਂਡੇ 'ਚ ਸਮਾਨ ਕੋਈ? ਅੱਛਾ, ਤੁਹਾਨੂੰ ਕਈ ਬੰਦੇ ਕਹਿਣਗੇ ਮੈਂ ਬਾਣੀ ਪੜ੍ਹਦਾ ਮੇਰਾ ਮਨ ਨਹੀਂ ਟਿਕਦਾ। ਉਹਨੂੰ ਇਹ ਕੁਐਸਚਨ ਕਰੋ, ਤੇਰਾ ਟਿਕਦਾ ਕਿੱਥੇ? ਫਿਰ ਕਿਤੇ ਨਾ ਕਿਤੇ ਟਿਕਦਾ ਹੋਏਗਾ ਨਾ। ਮਤਲਬ ਮੰਨ ਲਓ ਇੱਕ ਬੰਦੇ ਦਾ ਬਾਣੀ ਪੜ੍ਹਨ ਲੱਗਿਆ ਮਨ ਨਹੀਂ ਟਿਕਦਾ, ਪਰ ਕਿਤੇ ਨਾ ਕਿਤੇ ਤਾਂ ਟਿਕਦਾ ਹੋਏਗਾ ਨਾ। ਮਤਲਬ ਬੇਈਮਾਨ ਦਾ ਬੇਈਮਾਨੀ ਕਰਨ 'ਚ ਮਨ ਟਿਕਦਾ ਹੈ, ਜੁਆਰੀਏ ਦਾ ਜੂਏ 'ਚ ਟਿਕਦਾ ਹੈ, ਜਿੱਥੇ ਵੀ ਬੰਦੇ ਦਾ ਟਿਕਦਾ, ਕਿਤੇ ਨਾ ਕਿਤੇ ਤਾਂ ਟਿਕਦਾ ਹੀ ਹੋਏਗਾ ਨਾ। ਜੇ ਮੰਨ ਲਓ ਇੱਧਰ ਨਹੀਂ ਟਿਕਦਾ, ਕਿਤੇ ਹੋਰ ਟਿਕਦਾ। ਹੁਣ ਇੱਥੇ ਸ਼ਬਦ ਵਰਤਿਆ ਸੁਰਤ ਸੋਚ ਕਰ ਭਾਂਡ ਸਾਲ। ਸੁਰ ਤੋਂ ਭਾਂਡਾ ਵਾ, ਤਿਸ ਵਿੱਚ ਤਿਸ ਨੂੰ ਰੱਖ, ਇਹ ਮਨ ਪਿਆਰਿਆ ਤੂੰ ਸਦਾ ਸੱਚ। ਹੁਣ ਸੌਦਾ ਤੇ ਤਾਂ ਸੰਭਾਲਾਂਗੇ ਜੇ ਭਾਂਡਾ ਹੋਏਗਾ, ਤੇ ਭਾਂਡੇ ਵਿੱਚ ਸਮਾਨ ਕੋਈ ਹੋਰ ਪਾ ਕੇ ਬੈਠੇ ਆ। ਅੱਛਾ, ਸੁਰਤ ਸਾਰਿਆਂ ਕੋਲ ਹੈਗੀ ਆ, ਪਰ ਸੁਰਤ ਵਿੱਚ ਮਟੀਰੀਅਲ ਕੋਈ? ਬੋਲੋ ਸਤਸੰਗ ਜੀ, ਹੋਰ ਪਾਇਆ। ਹੁਣ ਬਾਣੀ 'ਚ ਲਿਖਿਆ ਵਸਤੂ ਅੰਦਰ, ਦੂਜੀ ਹੋਵੇ ਪਾਸ। ਹੁਣ ਮੰਨ ਲਓ ਵੀ ਇੱਕ ਬਰਤਨ 'ਚ ਪਾਣੀ ਪਾਇਆ ਹੈ, ਤੁਸੀਂ ਉਹਦੇ ਵਿੱਚ ਦੁੱਧ ਪਾਉਣਾ ਹੈ। ਅਤੇ ਸਿਆਣਾ ਬੰਦਾ ਕਹਿੰਦਾ ਵੀ ਜੇ ਤੂੰ ਦੁੱਧ ਪਾਉਣਾ ਪਹਿਲਾਂ ਪਾਣੀ ਡੋਲ, ਅਤੇ ਜੇ ਬੰਦਾ ਜਿੱਦ ਕਰੇ ਵੀ ਨਹੀਂ ਤੂੰ ਇਹ 'ਚ ਪਾ ਦੇ, 2 ਕਿਲੋ ਦਾ ਡੱਬਾ ਹੈ, ਵਿੱਚ ਅੱਧਾ ਲੀਟਰ, 1.5 ਲੀਟਰ ਜਾਂ 1 ਲੀਟਰ ਪਹਿਲਾਂ ਪਾਣੀ ਪਿਆ। ਉਹ ਕਹਿੰਦਾ ਭਾਈ ਤੂੰ ਇਹ 'ਚੋਂ ਪਾਣੀ ਡੋਲ ਦੇ, ਮੈਂ ਦੁੱਧ ਪਾ ਦਿੰਦਾ। ਉਹ ਕਹਿੰਦਾ ਤੂੰ ਇੱਦਾਂ ਹੀ ਪਾ ਦੇ। ਮੰਨ ਲਓ ਪਾ ਦਿੱਤਾ, ਹੁਣ 1 ਲੀਟਰ ਦੁੱਧ, 1 ਲੀਟਰ ਪਾਣੀ ਸੀ, 1 ਲੀਟਰ ਵਿੱਚ ਦੁੱਧ ਪਾਤਾ। ਹੁਣ ਉਹਦਾ ਨਾ ਕੀ ਨਾਮ ਆਇਆ ਜੀ? ਹੁਣ ਉਹਨੂੰ ਦੁੱਧ ਕਵਾਂਗੇ ਆਪਾਂ? ਉੱਚੀ ਬੋਲੋ, ਸਾਰਿਆਂ ਨੂੰ ਪਤਾ ਗਰਮੀਆਂ 'ਚ ਆਮ ਪੀਂਦੇ ਹੁੰਦੇ ਸੀ ਪਿੰਡਾਂ 'ਚ। ਚਲੋ ਇਹ ਸ਼ਬਦ ਦੇ ਅਰਥ ਨਹੀਂ, ਪਰ ਆਪਾਂ ਨੂੰ ਪਤਾ ਕੀ ਪੀਂਦੇ ਹੁੰਦੇ ਸੀ ਜੀ? ਕੱਚੀ ਲੱਸੀ। ਅੱਛਾ ਵੇਖੋ, ਨਾਮ ਗਵਾਚ ਗਿਆ ਉਹਦਾ, ਪਹਿਲਾਂ ਅੱਧਾ 1 ਲੀਟਰ ਪਾਣੀ ਸੀ, ਹੁਣ ਉਹਨੂੰ ਪਾਣੀ ਵੀ ਨਹੀਂ ਕਿਹਾ ਆਪਾਂ, ਵਿੱਚ ਆਪਾਂ 1 ਲੀਟਰ ਦੁੱਧ ਪਾਤਾ, ਹੁਣ ਆਪਾਂ ਉਹਨੂੰ ਦੁੱਧ ਵੀ ਕਹੇ। ਯਾਨੀ ਕਿ ਦੋਵਾਂ ਦੇ ਨਾਮ ਗਵਾਚ ਗਏ, ਨਾ ਉਹ ਪਾਣੀ ਰਿਹਾ ਅਤੇ ਨਾ ਉਹ ਦੁੱਧ ਰਿਹਾ, ਕੀ ਬਣ ਗਈ? ਕੱਚੀ ਲੱਸੀ। ਅੱਜ ਬੰਦੇ ਦੀ ਸੁਰਤ ਵਿੱਚ ਮਨਮਤ ਪਈ ਆ, ਗੱਲ ਤੁਸੀਂ ਸਮਝ ਹੀ ਗਏ ਆ। ਉਹ ਕਹਿੰਦਾ ਜੀ ਇਹ 'ਚ ਗੁਰਮਤ ਪਾ ਦਿਓ। ਹੁਣ ਅੱਧੇ ਮਨ ਵਿੱਚ ਅੱਧੀ ਮਨਮਤ ਪਈ ਹੈ, ਅੱਧੀ ਉਹ ਗੁਰਮਤ ਪਾਉਂਦਾ, ਨਾ ਤਾਂ ਉਹ ਪੂਰਾ ਮਨਮਤੀਆ ਰਹਿੰਦਾ ਅਤੇ ਨਾ ਪੂਰਾ ਗੁਰਮਤੀਆ ਰਹਿੰਦਾ, ਕੱਚੀ ਲੱਸੀ ਜੀ ਬਣ ਜਾਂਦੀ ਹੈ। ਅੱਜ ਸਾਡੀ ਸਿੱਖ ਕੌਮ ਦੀ ਬਹੁ ਗਿਣਤੀ ਕਿਹੜੀ ਬਣੀ ਪਈ ਹੁਣ ਤੁਸੀਂ ਬੋਲ ਕੇ ਦੱਸੋ? ਵੀ ਨਾ ਉੱਧਰ ਜਾਣਾ ਅਤੇ ਨਾ ਉੱਧਰ ਜਾਣਾ, ਇਹਨੂੰ ਬਾਣੀ 'ਚ ਗੁਰੂ ਰਾਮਦਾਸ ਜੀ ਨੇ ਆਖਿਆ ਅੱਧ ਵਿੱਚ ਫਿਰੈ।
मन मुख विचारा। हुण गुरु साहब ने कदी नहीं कहा तू मेरे वाले बन्नी आ जा, कहिंदे चौंक च तना खलो कम से कम, चौंक च खलोण वाले बंदे नूं तुसीं चंगा मन्नोगे? तुसीं तुरे जांदे हो, तुहाडे अगे कोई बंदा आ जाए तुसीं उहनूं कहिंदे भरावा जां सज्जे हो जा, भी इक बन्ने लग जा। गुरु साहब ये नहीं कहिंदे भी तू इधर ही आ, कहिंदे ना ना तेरा फैसला भाई, तेरी मर्जी आ, तू आजाद है, तू किधर जाना मर्जी तेरी है, पर एक बन्ने ते लग जा। तू चौंक च खलोता है, ना तू इधर है ते ना तू उधर है। मनमत भी पूरी करी जाना है ते गुरमुखां च भी ना पूरा लिखाउणा चाहुंदा है। गलियां सी चंगियां अचारी पूरी तो खैर। हुण गुरु अमरदास महाराज जी कहिंदे ने ए मन प्यारिया तू सदा सच संभाले, ते सच नूं संभालण लई की चाहीदा? लड़ीवार समझो गल क्लीयर हो जू। भांडा, भांडा की सी? सुरत। तो गुरु नानक साहब जी कहिंदे ने सुरत सोच कर भांड साल, तिस विच तिस नूं रख। सुरत रूपी भांडे च सच दे सौदे नूं टका ला। महाराज मैनूं फायदा की होगा, बेनीफिट की होगा? कहिंदे आ होगा, किहड़ा? वणज रहियां स्यों वणज कर, अगे बोलो लै लाहा, बोलो अगे मन फिर वणजा रहा ना। जदों तू वणज करेगा ना फिर लै लाहा, जिवें दुकानदार नूं चार पैसे की इनकम होवे, सास जी खुश हुंदा कि नहीं हुंदा बोल के दस्सो? बंदे नूं अपने बिजनेस विच दुकान च कारोबार च चार पैसे कमा लवे ते फिर वह बच्चों ते वाइफ ते परिवार ते खर्चण लग्गिया, पता कहिंदा? कोई नहीं दो वध खर्च लो, ते जे हथ तंग होवे ते उची बोल के दस्सो हुण। फिर घर गुस्से जे हो के आउंदा भी ज़्यादा हस्या कि उन्हें कहना भी पैसे वाह वाह कमाए पापा जी ने, फिर थोड़ा मूड जहा ऑफ जहा करके आउंदा। कई बंदे इस करके भी कहिंदे भी उदास जहा कहां, कहिंदा ज़्यादा हसीए तो फिर ज़्यादा खर्चा हुंदा, इस करके थोड़ा जहा गुस्से गुस्से रहिए ना लगता भी कारोबार थोड़ा जहा उची बोलो भाई ढिला जहा चलता, इस करके खर्चा भी थोड़ा जहा हिसाब ना करना। हुण इह शब्द किहड़ा प्यारा वरत्या, लै लाहा। गल दुनियावी दुकानदार दी कीती ते समझाया सानू आत्मक तौर ते, जिदण तेरे मन ने तेरी सुरत ने सच नू सामना शुरू कर दिता ते फिर जिहड़ा वणजा रहा सी वणज कर, किहड़ा वणजा रहा? वणज करो वणजा रहे हो वखर लिहो संभाल, तैसी वस्त सही है जैसी निभ है नाल। लै लाहा जो तू लाभ प्राप्त करेगा ते मन हस, तेरे मन विच खेड़ा आएगा, ते फिर ये जिहड़ा खेड़ा होना ना ये किसी का नुकसान करके नहीं होना। जिहड़ी ये मन नूं खुशी होनी है ना ये पता कि होनी है, क्योंकि सच सांभिया होना, तो सच सांभण वाला जो हसदा ना वो किसी नूं खवा के हसदा, किसी का घर वसा के हसदा, किसी का घर बर्बाद करके कदी नहीं हसदा। किसी के घर नूं लगी हुई अग वेख के ताड़ी नहीं मारदा, उहड़ा बदने बिर खिर खिर हसदा सी ना पुट्ठा हसदा सी, वो सी भी किसी के घर अग लगी हुई तो उत्तों अफसोस करता तो अंदरों अंदरों खुश हुंदा। हुण इत्थे सतगुरु जी कहिंदे ने लै लाहा मन हस, इत्थे गुरु अमरदास जी कहिंदे ने ए मन प्यारिया तू सदा, देखो की शब्द वरत्या, तू सदा। ते साडे आम कई वारी कहणगे वो तू गुरद्वारे खलो के झूठ बोली जाना भाई, मतलब की है भी थोड़ा जिहा परां हो के बोलला भी वो रोड ते हो जा। कई इदां कहणगे भाई बंदे ने गुरद्वारे भी झूठ बोलता, इहदा मतलब पासे बोल लेना चाहिए क्यों? साध संगत जी बोल के दस्यो, देखो साध संगत जी मैं कथा कल्ले नहीं कर रही, नाल तुहानूं हंगारा भरना पैणा है। आम बोली च हुंदा ना कि बंदा गुरद्वारे भी झूठ बोली जांदा भाई, अच्छा इहदा मतलब गुरद्वारे नहीं झूठ बोलना, ते गुरद्वारे दी हदूद तों बाहर परां रोड ते बोल सकदा? बोलो साध संगत जी, इत्थे की शब्द वरत्या? तू सदा, तू सदा ही सच नूं संभाल, सदा ही। ये नहीं भी तू मौका वेख के सच संभालना, सदा ही सच नूं। ते सच की भला? सच सभना का खसम है, सच सारिआं दा खसम आ। ते जिहने सारिआं दे खसम नूं ही सांभ लिया, दसो उहनूं भला किसे दे अगे हथ अड्डण दी लोड़ पऊ? जिहड़ा सारिआं दे खसम नूं ही सांभ के बह गया, जिहड़ा उस मालक नाल सांझ पा गया, वो
ਥਾਂ ਥਾਂ 'ਤੇ ਨਮਸਕਾਰਾਂ ਕਰੂ ਭਲਾ, ਉਹਨੂੰ ਤਾਂ ਫਿਰ ਇੱਦਾਂ ਬਣ ਕੇ ਰੇ ਜੀ ਨ ਲਾਜ, ਲਾਜ ਤੋਂ ਇਹ ਨਾਹੀਂ, ਹਰ ਤਜ ਕਤ ਕਾਹੂ ਕੇ ਜਾਹੀ, ਜਾਂ ਕੋ ਠਾਕੁਰੂ ਝਾਈ ਸੋ ਜਨ ਪਰ ਕਰ ਜਾਤ ਨਾ ਸੋਈ। ਉਹ ਜਿਹਦਾ ਪਿਓ ਏਡਾ ਉੱਚਾ ਹੋਵੇ ਉਹਦਾ ਪੁੱਤ ਦੂਜਿਆਂ ਕੋਲੋਂ ਇੱਦਾਂ ਮੰਗਦਾ ਫਿਰੇ, ਜਦੋਂ ਪਤਾ ਲੱਗ ਗਿਆ ਸੱਚ ਸਭਨਾ ਕਾ ਖਸਮ ਹੈ, ਸੱਚ ਸਾਰਿਆਂ ਦਾ ਖਸਮ ਆ, ਤੇ ਫਿਰ ਇੱਥੇ ਆਖਿਆ ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਤੂੰ ਸਦਾ ਹੀ ਸੱਚ ਨੂੰ ਸੰਭਾਲ। ਤੇ ਅੱਗੇ ਕੀ ਕਿਹਾ, ਇਹ ਕੁਟੰਬ ਤੂੰ ਜੇ ਦੇਖਦਾ। ਅੱਛਾ ਇਹ ਕਿਹੜਾ ਕੁਟੰਬ, ਕੁਟੰਬ ਚ ਆਉਂਦੀ ਹੈ ਮਾਂ ਦਾਦਾ ਪਿਤਾ ਭੈਣ ਭਰਾ। ਸਾਡੇ ਆਮ ਸਟੇਜਾਂ 'ਤੇ ਕਹੀ ਜਾਣਗੇ ਬਾਣ ਜੀ ਲਿਖਿਆ ਜੀ ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀਂ ਤੇਰੇ ਨਾਲ ਲੈ। ਇੱਥੇ ਤਨ ਦੇ ਕੁਟੰਬ ਦੀ ਗੱਲ ਨਹੀਂ ਹੋ ਰਹੀ, ਇੱਥੇ ਮਨ ਦੇ ਕੁਟੰਬ ਦੀ ਗੱਲ ਹੋ ਰਹੀ ਹੈ। ਜਿਹੜੇ ਗੁਰੂ ਅਮਰਦਾਸ ਜੀ ਇਹ ਪੌੜੀ ਉਚਾਰਨ ਕਰ ਰਹੇ ਨੇ ਉਹਨਾਂ ਦੇ ਆਪਣੇ ਦੋ ਪੁੱਤਰ ਨੇ, ਆਪਣੀਆਂ ਆਪਣਾ ਪਰਿਵਾਰ ਹੈ ਉਹਨਾਂ ਦਾ, ਉਹ ਆਪ ਗ੍ਰਿਸ਼ਤੀ ਨੇ ਤੇ ਇੱਕ ਗ੍ਰਿਸ਼ਤੀ ਗੁਰੂ ਕਹੇਗਾ ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀਂ ਤੇਰਾ ਨਾਲੇ। ਦਸ ਪਾਤਸ਼ਾਹੀਆਂ ਚੋਂ ਸਵਾਏ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦੇ ਨੌ ਦੀਆਂ ਨੌ ਪਾਤਸ਼ਾਹੀਆਂ ਗ੍ਰਿਸ਼ਤੀ ਉਹਨਾਂ ਦੇ ਸਾਹਿਬਜ਼ਾਦੇ ਹੋਏ। ਅੱਗੇ ਸਾਡੇ ਤਾਂ ਕਹਿਣਗੇ ਇਹ ਕੁਟੰਬ ਤੂੰ ਜੇ ਦੇਖਦਾ, ਅਤੇ ਬੰਦਾ ਕਾਂ ਹੀ ਕਹਿੰਦਾ ਲਓ ਜੀ ਹੁਣ ਬੱਚੇ ਵਿਆਹ 'ਤੇ ਆ, ਪੋਤਰੇ ਪੋਤਰੀਆਂ ਵਿਆਹ 'ਤੇ ਆ, ਚਲੋ ਹੁਣ ਧਰਮ ਕਮਾ ਲਈਏ ਥੋੜ੍ਹਾ ਜਿਹਾ। ਇਹਦਾ ਮਤਲਬ ਬਾਣੀ 'ਚ ਇਹ ਲਿਖਿਆ ਕਿ ਤੂੰ ਆਪਣੇ ਪਰਿਵਾਰ 'ਚ ਧਰਮ ਨਹੀਂ ਕਮਾ ਸਕਦਾ, ਤੂੰ ਆਪਣੀਆਂ ਪਰਿਵਾਰ, ਇਹ ਵੀ ਤਾਂ ਇੱਕ ਸੇਵਾ ਹੈ ਆਪਣੇ ਬੱਚਿਆਂ ਦੀ ਆਪਣੇ ਪਰਿਵਾਰ ਵਿੱਚ ਰਹਿ ਕੇ। ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ ਪੜ੍ਹਦੇ ਹਾਂ ਐਂ ਕਲੇਜਾ ਬਾਹਰ ਨੂੰ ਨਹੀਂ ਆਉਂਦਾ, ਜਦੋਂ ਚਮਕੌਰ ਸਾਹਿਬ ਦੀ ਗੜੀ ਦੀ ਗੱਲ ਆਉਂਦੀ ਹੈ, ਜੇ ਉੱਥੇ ਗ੍ਰਿਸ਼ਤੀ ਨਾ ਹੁੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਸਾਹਿਬ ਦੀ ਗੜੀ 'ਚੋਂ ਨਿਕਲਦੇ ਤਾਂ ਕਿਸੇ ਨੇ ਕਹਿਣਾ ਸੀ ਆਪਣੇ ਨਹੀਂ ਸੀ ਨਾ, ਕਿਸੇ ਦਾ ਛੱਡ ਕੇ ਲੰਘ ਗਿਆ ਇੱਦਾਂ, ਪਰ ਆਪਣੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਲੰਘੇ। ਅਰਦਾਸ ਦੇ ਦੂਜੇ ਪਹਿਰੇ ਜਦੋਂ ਸ਼ਬਦ ਆਉਂਦਾ ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ, ਕਦੀ ਸੋਚ ਕੇ ਵੇਖਿਆ ਏਡਾ ਕੀਮਤੀ ਖਜ਼ਾਨਾ ਇਹਨਾਂ ਦੇ ਸੰਪਟ ਲੱਗ ਰਹੇ ਨੇ, ਇਹਨਾਂ ਦੀਆਂ ਕੋਤਰੀਆਂ ਹੋਈ ਜਾਂਦੀਆਂ ਨੇ। ਅਸੀਂ ਇਸ ਗੱਲ 'ਤੇ ਲੜ ਰਹੇ ਹਾਂ ਮੈਂ ਨਾਰੀਅਲ ਰੱਖਣਾ ਹੈ, ਮੈਂ ਘੜਾ ਰੱਖਣਾ ਹੈ, ਤੂੰ ਇੱਦਾਂ ਕਰਤਾ, ਕਦੀ ਬੈਠ ਕੇ ਸਮਝਣ ਅਤੇ ਵਿਚਾਰਨ ਦਾ ਯਤਨ ਕੀਤਾ ਹੈ? ਏਡਾ ਕੀਮਤੀ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ, ਅਤੇ 15-15 20-20 30-30 21 ਦਰਬਾਰ ਹਾਲ ਵਿੱਚ ਅਖੰਡ ਪਾਠ, ਇਹ ਦੰਦੀਆਂ ਨਹੀਂ ਚੜਾਈਆਂ ਜਾ ਰਹੀਆਂ ਏਡੇ ਮਹਾਨ ਸਤਿਗੁਰ ਦੇ ਖਜ਼ਾਨੇ ਨੂੰ? ਬੋਲੋ ਪਿਆਰਿਓ, ਇਹ ਦੰਦੀਆਂ ਨਹੀਂ ਚੜਾਈਆਂ ਜਾ ਰਹੀਆਂ ਕਿ ਮਹਾਰਾਜ ਤੁਸੀਂ ਏਡਾ ਕੀਮਤੀ ਖਜ਼ਾਨਾ ਬਖਸ਼ਿਸ਼ ਕੀਤਾ ਸੀ ਕਰਾਂ, ਅਤੇ ਕਮਾਲ ਦੀ ਗੱਲ ਪਾਠ ਕਰਾਉਣ ਵਾਲਾ ਕਿਤੇ ਹੋਰ ਬੈਠਾ ਹੈ ਅਤੇ ਕਿਰਾਇਆ ਕਿਤੇ ਹੋਰ ਜਾ ਰਿਹਾ। ਫਿਰ ਅੱਗੇ ਕਹਿੰਦੇ ਸਾਡੇ ਬੱਚੇ ਇਸ ਬੰਨੇ ਆਉਂਦੇ ਨਹੀਂ ਜੀ, ਸਾਡੇ ਬੱਚੇ ਕਿੱਦਾਂ ਆਉਣ ਬਈ, ਉਹਨਾਂ ਨੂੰ ਪਖੰਡ ਲੱਗਦਾ ਹੈ। ਲੌਜਿਕ ਨਾਲ ਗੱਲ ਸਮਝਾਓਗੇ ਤਾਂ ਉਹਨਾਂ ਨੂੰ ਗੱਲ ਸਮਝ ਵਿੱਚ ਆਉਣੀ ਹੈ, ਪ੍ਰਕਰਨ ਹੈ। ਤੁਸੀਂ ਕਦੀ ਗੁਰਬਾਣੀ ਨੂੰ ਧਿਆਨ ਨਾ ਪੜਿਓ, ਮੇਰੀ ਬੇਨਤੀ ਹੱਥ ਜੋੜ ਕੇ ਹਰ ਸਟੇਜ 'ਤੇ ਇੱਕ ਬੇਨਤੀ ਕਰਦਾ, ਜਦੋਂ ਸ਼ਬਦ ਪੜ੍ਹਦੇ ਹੋ ਚ ਰਹਾਓ ਦਾ ਬੰਦ, ਰਹਾਓ ਦਾ ਅਰਥ ਹੈ ਠਹਿਰ ਰੁਕ, ਜੇ ਨਹੀਂ ਸ਼ਬਦ ਸਮਝ ਆਇਆ ਰਹਾਓ ਦੀ ਪੰਕਤੀ ਨੂੰ ਪੜ੍ਹ, ਰਹਾਓ ਦੀ ਪੰਕਤੀ ਨੂੰ ਖੋਲ੍ਹਣ ਲਈ ਫਿਰ ਪਹਿਲਾ ਬੰਦ ਪੜ੍ਹ, ਫਿਰ ਦੂਜਾ ਪੜ੍ਹ, ਫਿਰ ਤੀਜਾ ਪੜ੍ਹ, ਫਿਰ ਚੌਥਾ ਪੜ੍ਹ। ਅੱਛਾ ਕਈ ਵਾਰੀ ਫਿਰ ਵੀ ਸਮਝ ਨਹੀਂ ਆਉਂਦੀ, ਤੁਸੀਂ ਉਹ ਤੋਂ ਅਗਲਾ ਸ਼ਬਦ ਪੜ੍ਹ ਲਓ, ਇੱਕ ਪਿਛਲਾ ਸ਼ਬਦ ਪੜ੍ਹ ਲਓ, ਇੱਕੇ ਇੱਕੇ ਵਿਸ਼ੇ ਨਾਲ ਚਾਰ ਚਾਰ ਪੰਜ ਪੰਜ ਅੰਕ ਵੀ ਗੁਰੂ ਸਾਹਿਬ ਜੀ ਨੇ ਇਕੱਠੇ ਉਚਾਰਨ ਕੀਤੇ ਨੇ, ਤਾਂ ਕਿ ਸਾਨੂੰ ਕਿਤੇ ਭੁਲੇਖਾ ਨਾ ਰਹਿ ਜਾਏ। ਪਰ ਜਿੰਨੇ ਬਾਕੀ ਕੰਮਾਂ ਵਾਸਤੇ ਅਸੀਂ ਕਿੰਨੀ ਮਿਹਨਤ ਕਰਦੇ ਹਾਂ, ਕਿੰਨੀ ਮੁਸ਼ਕਤ ਕਰਦੇ ਹਾਂ, ਜ਼ਿਆਦਾ ਨਹੀਂ 10 ਮਿੰਟ 15 ਮਿੰਟ ਅੱਜ ਨਾ ਇੱਕ ਦਿਨ ਨਹੀਂ ਕੱਢਿਆ, ਦੂਜੇ ਦਿਨ ਕੱਢ ਲਓ, ਜਿੱਦਣ ਅਸੀਂ ਆਪਣੇ ਲਈ ਗੁਰਬਾਣੀ ਪੜ੍ਹਨੀ ਸ਼ੁਰੂ, ਅਜੇ ਪੜ੍ਹੀ ਜਾ ਰਹੀ ਹੈ, ਪਤਾ ਕਾਹਦੇ ਲਈ, ਪੁੱਤਰ ਪ੍ਰਾਪਤੀ ਲਈ, ਕਾਰੋਬਾਰ ਸੈੱਟ ਕਰ ਲਈ, ਪੱਕੇ ਹੋਣ ਲਈ, ਪੁੱਤਰ ਦਾ ਵਿਆਹ ਹੋ ਜਾਏ, ਕਾਰੋਬਾਰ ਸੈੱਟ ਹੋ ਜਾਏ, ਮੈਂ ਇੰਨੇ ਪਾਠ ਕਰਾਂਗਾ, ਮੇਰੇ ਘਰ ਬੇਟੀਆਂ ਨੇ, ਮੇਰੇ ਘਰ ਬੇਟਾ ਹੋਏਗਾ, ਪੁੱਤਰ ਹੋਏਗਾ, ਪਾਠ ਪੜ੍ਹੇ ਜਾ ਰਹੇ ਨੇ। ਅਗਲੇ ਕਹਿੰਦੇ ਠੀਕ ਹੈ ਜੀ, ਪੜ੍ਹੋ, ਤਗੜੇ ਹੋ ਕੇ ਪਾਠ ਕਰੋ। ਉਹ ਕਿੰਨੇ ਦਿਨ ਪੜ੍ਹਨਗੇ ਭਲਾ ਜੀ? ਕਈ ਕਹਿਣਗੇ ਇੰਨੇ ਬਹਾਨੇ ਨਾ ਭਾਈ ਸਾਹਿਬ ਬਾਣੀ ਪੜ੍ਹਨ ਦੇ, ਤੁਹਾਨੂੰ ਕੀ ਪ੍ਰੋਬਲਮ ਹੈ? ਮੈਂ ਕਿਹਾ ਕੋਈ ਪ੍ਰੋਬਲਮ ਨਹੀਂ ਸਾਨੂੰ, ਪ੍ਰੋਬਲਮ ਤਾਂ ਇਹ ਹੈ ਕਿ 40 ਦਿਨ ਪੜ੍ਹਨੇ ਨੇ, ਪੁੱਤਰ ਹੋਣ ਤੱਕ ਪੜ੍ਹਨੇ ਨੇ, ਅਤੇ ਬਾਅਦ ਵਿੱਚ ਉੱਚੀ ਹੁਣ ਤੁਸੀਂ ਬੋਲੋ, ਬਾਅਦ ਵਿੱਚ ਪੋਥੀ ਗੁਰਦੁਆਰਾ ਸਾਹਿਬ
कई घर भी तुम वेख्या बजुर्ग दादे पड़दादे बाणी पढ़ते होंगे आ तो जो चढ़ाई कर जाते फिर वो पोथी गुरुद्वारे दे आते भी घर च साढ़े को पोथी सामभी नहीं जानी साढ़े पड़दादा जी साड़ी दादी जी बाणी पढ़ते होंगे सी मैं ना वो चंगा गुरुद्वारे का ग्रंथी पूछे भी पापा जी की जमीन भी हैगी कोई बोलो कोई दो चार किले वह भी दे जो भाई सानू पोथी सानू फड़ा गया जमीन जायदाद अपनी खलोते कितने आप हूँ गुरु अमरदास महाराज कहते ये कुटंब गल मन की हो रही है प्रकरण वेखो उत्ते मन का कुटंब हो रहा है तन का कुटंब हो रहा है हूँ मन का कुटंब केड़ा है सुने हूँ ध्यान बूढ़ा बंश कबीर का हूँ कबीर का केड़ा बंश जिहड़ा डुब गया से बूढ़ा बंश कबीर का उपजो पूत कमाल। अच्छा संप्रदाय जो इस लोग की व्याख्या करते पता करते एक बाबे कबीर के घर पुत्र पैदा होया जिहदा नाम सी कमाल सुहासन जी एक पुत्र पैदा होया जिहदा नाम सी कमाल वह रब का नाम छड़ के घर ले आया माल लवा को सत नाम श्री वह भरियो गल उत्थे मन दी हो रही है बूढ़ा बंश कबीर का कबीर जी कहते ने मेरा बंश डुब गया केड़ा बंश मन का टब्बर मन की फैमिली अखा कन नासा मेरे कर्म इंद्रे मेरे ज्ञान इंद्रे टब्बर मन का वा ये डुब गया मेरा मन का सारा टब्बर ही कदों उपजो पूत कमाल मन रूपी एह जहा कमाल दा पुत्र पैदा होया हर का सिमरन छाड़ के सच कठा करन दी बजाए घर ले आया माल दो नंबर की कमाई क्योंकि मन मैला सब कुछ मैला जो मन पुत्र ही मैला हो गया तो बाकी टब्बर ने तो मैले होना ही होना सी घर का मुखी मैला हो गया मन मैला सब कुछ मैला जो मन मैला होया अखा मैली हो कि नहीं हो बोलो सतसंग जी आड़ी अखा ने ना धी नू भी इदा ही वेंदियां धी की उम्र की पराई औरत नू भी उदा ही वेंदियां ने पर अंदरों मन कहिंदा वा ये तेरी बेटी है ये तेरी बेटी नहीं तो फिर समझाउण दी लोड़ मन नू आ मन समझ गया अखा ने अपने आप ही समझ आना है खेड़ सारी मन दी है मैला मन वा धोई तन जाना तू जिन्नियां बाहरों चुब्बियां मारी जाना उन्ना मन मैला होर हुंदा जांदा है ताई ते गुरु तेग बहादुर साहब महाराज नू कहना पिया सी तीरथ वरत आर दान कर मन मैं धरै गुमान नानक ने फुल जाते ज्यों कुंचर किन्नियां रीझां नाल नहाता हाथी पर आपे चुकड़ अपने मुड़ के सिर च पा लिया उन्हें हुण इत्थे क्या बूढ़ा बंश कबीर का कबीर का बंश डुब गया तन का टब्बर नहीं मन का टब्बर इस नूं आख्या सी दीन दयाल भरोसा तेरा सा परवाह मैं अपने मन का सारा टब्बर ही ना तेरे बेड़े चाड़ दिता ही हुण इस नूं बाणी च टांडा भी आखे घट अव घट डूंगर घना एक निर्गुण बैल हमार रमैये सिंह एक बेनती मेरी पूंजी राख मरार हुण किन्ने प्यारे शब्द कह घट अव घट डूंगर घना घट कहिंदे रस्ते नूं अव घट कहिंदे औखे रस्ते नूं डूंगर कहिंदे पहाड़ी रस्ते नूं तीन गल्लां आ गईआं घट रस्ता अव घट औखा रस्ता डूंगर पहाड़ी रस्ता एक निर्गुण बैल हमार मेरे को एक बलद है जिस गुण ही कोई नहीं रमैये सिंह एक बेनती मेरी पूंजी राख मुरार अच्छा मन बलद है तो टांडा की आ गड्डा की आ साडा तन साडी बॉडी हुण तुहानूं गुरुद्वारे कौन लैके आया भला मन जदों मन कहिंदा सी चलीए तो मगर टांडा तुर पिया गड्डा टांडा मीन साडा शरीर पैर भी तुर पै अखा भी आ गई शरीर सारा आ गया तो जो मन रूपी बल्द कहूगा उठ चलीए तो टांडा रह जू इत गड्डा रह जू बोलो सतसंग जी नहीं रहना ना गड्डे भी नाल ही तुर पैना यदा मतलब सारी गल बंदे दे मन दी गुरु साहब जी ने बाणी च बार बार की है इतने उन्हें समझाया है बूढ़ा बंश कबीर का उपजो पूत कमाल हर का सिमरन छड़ के घर ले आया माल ये कुटंब तू जे देखदा प्यारिया मना आ जिहड़ा टब्बर है ना अखां कन्न नासा जबान
ਇਹਨਾਂ ਦੇ ਪਿੱਛੇ ਲੱਗ ਲੱਗ ਕੇ ਪੁੱਠੇ ਕੰਮ ਕਰੀ ਜਾਂਦਾ ਤੂੰ। ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾ ਹੀ ਤੇਰਾ। ਹੁਣ ਸਾਰਾ ਸਮਾਨ ਜਦੋਂ ਇਕੱਠਾ ਕਰ ਲਿਆ, ਦੁਖੀ ਕੌਣ ਹੁੰਦਾ ਭਲਾ? ਉੱਚੀ ਬੋਲੋ, ਅੱਜ ਮੇਰਾ ਮਨ ਬੜਾ ਦੁਖੀ ਆ। ਕਹਿੰਦਾ ਇਹਨੇ ਤੇਰੇ ਨਾਲ ਨਹੀਂ ਤੁਰਨਾ, ਦੁਖੀ ਤੈਨੂੰ ਹੋਣਾ ਪੈਣਾ ਮੁੜ ਕੇ। ਅੱਖਾਂ ਗਲਤ ਵੇਖਦੀਆਂ, ਕੰਨ ਗਲਤ ਸੁਣਦੇ ਨੇ। ਬੰਦਾ ਜ਼ਿੰਦਗੀ 'ਚ ਬੇਈਮਾਨੀ ਦੀ ਕਮਾਈ ਕਰਕੇ ਸਭ ਕੁਝ ਇਕੱਠਾ ਕਰ ਲੈ, ਪਰ ਅੱਜ ਮਨ ਆਵਾਜ਼ ਆ ਰਹਿਣਾ, ਮਨ ਅੰਦਰੋਂ ਅਪਸੈਟ ਆ ਨਾ, ਮਨ ਖਿਜਿਆ ਪਿਆ ਨਾ। ਕਹਿੰਦੇ ਦੱਸ ਉਹ ਕਿੱਥੇ? ਉਦੋ ਸਾਹਿਬ ਕਿਆ ਨਿਸ਼ਾਨੀ? ਉੱਦਮ ਦੀ ਕੀ ਨਿਸ਼ਾਨੀ ਆ ਬਈ? ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਤੋਟ ਨਾ ਆਵੇ ਅੰਨੀ, ਅੰਨ ਦੀ ਕਦੀ ਤੋਟ ਨਹੀਂ ਆਉਂਦੀ ਬੰਦੇ ਕੋਲ ਜਦੋਂ ਬੰਦਾ ਸਰੀਰਕ ਤੌਰ 'ਤੇ ਉੱਦਮ ਕਰਦਾ। ਪਰ ਉੱਦਮ ਕਰਨ ਤੋਂ ਬਾਅਦ ਵੀ ਉਦੋ ਸੀ ਘਰੇ ਹੀ ਉੱਠੀ। ਬਾਹਰੋਂ ਮੰਨ ਲਓ ਤੇਰੇ ਕੋਲ ਅੰਨ ਧੰਨ ਦੇ ਭੰਡਾਰ ਭਰੇ ਪਏ ਨੇ, ਉਦਾਸੀ ਅਜੇ ਵੀ ਘਰੇ ਪਈ ਆ। ਉਦਾਸੀ ਤਾਂ ਨਿਕਲੀ ਨਹੀਂ ਨਾ, ਮਨ ਕਰਕੇ ਤਾਂ ਅਜੇ ਵੀ ਉਦਾਸ ਆ। ਕਿਉਂ? ਕਿਉਂਕਿ ਸੱਤੀ ਰੰਨੀ ਘਰੇ ਸਿਆਪਾ, ਜਿਹੜੀਆਂ ਸੱਤ ਰੰਨਾਂ ਸੀ ਨਾ ਅੰਦਰ, ਜਿਹੜੀਆਂ ਅੱਖਾਂ ਕੰਨ ਨਾਸਾਂ, ਇਹ ਸਿਆਪਾ ਹੀ ਆ ਨਾ। ਅੱਖਾਂ ਕਿੱਦਾਂ ਸਿਆਪਾ ਪਾਉਂਦੀਆਂ? ਜਦੋਂ ਕੋਈ ਤੁਹਾਡਾ ਗੁਆਂਢੀ ਕੋਈ ਤਰੱਕੀ ਕਰਦਾ, ਕੋਈ ਰਿਸ਼ਤੇਦਾਰ ਤਰੱਕੀ ਕਰਦਾ, ਕੰਨਾਂ ਨਾਲ ਗੱਲ ਸੁਣਾਉਂਦਾ ਤੁਹਾਨੂੰ, ਮੰਨ ਲਓ ਦੋ ਗੱਲਾਂ ਹੋ ਗਈਆਂ, ਮੰਨ ਲਓ ਤੁਹਾਡੇ ਕਿਸੇ ਰਿਸ਼ਤੇਦਾਰ ਨੇ ਦੂਰ ਤੁਹਾਡੇ ਤੋਂ ਹਜ਼ਾਰਾਂ ਮੀਲ ਦੂਰ ਬੈਠਾ, ਉਹਨੇ ਕੋਈ ਕਾਰੋਬਾਰ ਲਿਆ, ਕੋਈ ਬਿਜ਼ਨਸ ਲਿਆ, ਤੁਹਾਨੂੰ ਫੋਨ ਰਾਹੀਂ ਉਹਨੇ ਦੱਸਤਾ, ਅਤੇ ਤੁਸੀਂ ਅੱਗਿਓਂ ਵਧਾਈ ਵੀ ਦਿੱਤੀ, ਕਿਉਂ ਸਾਹਿਬ ਜੀ ਬੋਲ ਕੇ ਦੱਸਿਓ, ਅਤੇ ਜੇ ਤਾਂ ਤੁਸੀਂ ਹੋ ਗਏ ਚੰਗੇ, ਬਹੁਤ ਵਧੀਆ ਇਨਸਾਨ, ਅਤੇ ਫਿਰ ਕਹੋਗੇ ਸ਼ੁਕਰ ਸਾਡੇ ਭਰਾ ਨੇ ਵੀ ਕਾਰੋਬਾਰ ਲਿਆ, ਸ਼ੁਕਰ ਬੱਚੇ ਬਿਜ਼ਨਸ ਵਾਲੇ ਬੰਨੇ ਤੁਰੇ, ਸ਼ੁਕਰ ਹੈ ਭਾਈ ਰੋਟੀ ਚੰਗੀ ਖਾਣਗੇ। ਅਤੇ ਜੇ ਨਾ ਹੋਏ ਚੰਗੇ ਫਿਰ ਕਹਿਣਾ ਪਤਾ ਨਹੀਂ ਕਿੱਥੋਂ ਬਣਾਈ ਜਾਂਦੇ, ਸਾਡੇ ਕੋਲ ਤਾਂ ਪਹਿਲਾਂ ਨਹੀਂ ਲੱਥਣ ਡਿਆ। ਉੱਚੀ ਬੋਲੋ ਹੁਣ ਭਾਈ, ਇਹ ਇਹ ਕੀ ਆ ਸੱਤੀ ਰੰਨੀ? ਕਾਰੋਬਾਰ ਲਿਆ ਉਹਨਾਂ ਨੇ, ਉਹ ਇੱਥੇ ਨਾਂ ਲੈ ਦੇਣਾ ਸ਼ਿਕਾਗੋ ਵਾਲੇ ਬੰਨੇ, ਅਤੇ ਨੀਂਦ ਮੈਨੂੰ ਕੈਲੀਫੋਰਨੀਆ ਨਹੀਂ ਆ ਰਹੀ। ਮੰਨ ਲਓ ਕਾਰੋਬਾਰ ਲਿਆ ਕੈਲੀਫੋਰਨੀਆ ਦੇ ਏਰੀਏ 'ਚ, ਅਤੇ ਨੀਂਦ ਰਿਸ਼ਤੇਦਾਰ ਨੂੰ ਕੈਨੇਡਾ, ਅਮੈਰੀਕਾ, ਕਿਸੇ ਕੰਟਰੀ ਲਾ ਲਓ, ਪੰਜਾਬ ਲਾ ਲਓ, ਤੁਸੀਂ ਜਿੱਥੇ ਮਰਜ਼ੀ ਲਾ ਲਓ, ਜੋੜ ਘਟਾਓ ਆਪੇ ਕਰ ਲਿਓ, ਨੀਂਦ ਨਹੀਂ ਆ ਰਹੀ। ਸਿਆਪਾ ਪੈ ਗਿਆ ਕਿ ਨਹੀਂ ਪੈ ਗਿਆ? ਅੱਛਾ ਇਹ ਤਾਂ ਹੋ ਗਿਆ ਕੰਨ ਰਾਹੀਂ ਸੁਣਾਇਆ। ਕਈ ਵਾਰੀ ਆਪਾਂ ਅੱਖੀਂ ਵੇਖ ਲੈਂਦੇ ਹਾਂ, ਕਿਸੇ ਦਾ ਕੋਈ ਕਾਰੋਬਾਰ ਵੇਖਿਆ, ਕਿਸੇ ਦੀ ਕੋਈ ਤਰੱਕੀ ਵੇਖੀ, ਅੱਖਾਂ ਨਾਲ ਵੇਖ ਲਈ, ਅਤੇ ਵੇਖ ਕੇ ਕਈ ਵਾਰੀ ਬੰਦੇ ਦੇ ਅੱਖਾਂ 'ਚ ਅੱਥਰੂ ਜਿਹੇ ਨਹੀਂ ਆ ਜਾਂਦੇ, ਪਤਾ ਨਹੀਂ ਹੁੰਦੇ ਖੁਸ਼ੀ ਦੇ ਆਏ ਕਿ ਹੌਕਾ ਨਿਕਲ ਗਿਆ ਬੰਦੇ ਦਾ। ਉਹੀ ਇਹ ਆ ਸੱਤੀ ਰੰਨੀ। ਉੱਚੀ ਬੋਲੋ ਭਾਈ, ਘਰੇ ਸਿਆਪਾ, ਇਹ ਕਿਹੜੀ ਬਾਣੀ ਆ? ਸਲੋਕ ਵਾਰਾਂ 'ਤੇ ਵਧੀਕ, ਇਹ ਤੁਹਾਡੇ ਸਾਹਮਣੇ ਆ। ਸੱਤੀ ਰੰਨੀ ਘਰੇ ਸਿਆਪਾ, ਰੋਵਣ ਕੂੜੀ ਕੰਮੀ। ਅੱਛਾ ਇਹ ਸਿਆਪਾ ਕਈ ਵਾਰੀ ਕਿਤੇ ਲੈ ਸਾਡੇ ਘਰ ਉਹਨਾਂ ਸਿਆਪਾ ਪਾਤਾ, ਆਹ ਸਿਆਪਾ ਤਾਂ ਆਪੇ ਪਾਇਆ। ਕਿਸੇ ਦਾ ਕਾਰੋਬਾਰ ਵੇਖ ਕੇ ਖੁਸ਼ ਹੋ ਜਾਓ, ਸਿਆਪਾ ਮੁੱਕ ਜੂ। ਅਸੀਂ ਆਪ ਦੁਖੀ ਹੋ ਕੇ ਆਪਣੇ ਆਪ ਆਵਾਜ਼ਾਰ ਹੋਏ ਨਾ। ਅੱਜ ਜਿਹੜੀਆਂ ਬਹੁਤੀਆਂ ਬਿਮਾਰੀਆਂ ਲੱਗੀਆਂ ਨਾ ਬੰਦੇ ਨੂੰ, ਅੱਜ ਇਹ ਪੁੱਠਾ ਸੋਚਣ ਨਾਲ ਲੱਗੀਆਂ ਨੇ। ਕੈਮੀਕਲ ਬਣ ਰਿਹਾ ਬੰਦੇ ਅੰਦਰ, ਪੁੱਠਾ ਸੋਚ ਰਿਹਾ ਹੈ, ਪੁੱਠੀਆਂ ਵਿਚਾਰਾਂ ਦਿਮਾਗ 'ਚ ਆ ਰਹੀਆਂ ਨੇ। ਨਾਨਕ ਭਗਤਾਂ ਸਦਾ ਵਿਕਾਸ, ਉਹ ਖੇੜਾ ਕਿੱਥੇ ਗਿਆ? ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾ ਹੀ ਤੇਰਾ ਨਾਲੇ। ਪਿਆਰਿਆ ਮਨਾ, ਆੜਾ ਕੁਟੰਬ ਤੂੰ ਨਾਲ, ਜਿਨ੍ਹਾਂ ਨੇ ਤੇਰੇ ਘਰ 'ਚ ਸਿਆਪਾ ਪਾਇਆ ਪਿਆ, ਇਹਨੇ ਤੇਰੇ ਕੰਮ ਨਹੀਂ ਆਉਣਾ। ਇਹ ਕੁਟੰਬ ਤੂੰ ਜੇ ਦੇਖਦਾ, ਅਤੇ ਸਾਨੂੰ ਪਤਾ ਕੀ ਦੱਸਿਆ ਗਿਆ? ਆੜਾ ਟੱਬਰ ਵੇਖਦਾ ਪਿਆ ਨਾ ਭਾਈ, ਅਤੇ ਇਸੇ ਕਰਕੇ ਲੱਗਦਾ ਬਹੁਤਿਆਂ ਨੇ ਵਿਆਹ। ਉੱਚੀ ਬੋਲੋ ਹੁਣ ਭਾਈ, ਉਹਦੇ ਸਿਆਪੇ 'ਚ ਕਿਉਂ ਪੈਣਾ ਵੀ ਵਿਆਹ ਕਰਾਓ ਹੀ ਨਾ? ਤੁਸੀਂ ਵੇਖੋ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ ਪਹਿਲਾਂ ਗੁਰੂ ਨਾਨਕ ਸਾਹਿਬ ਖੁਦ ਗ੍ਰਿਸ਼ਤੀ, ਜਦੋਂ ਸੁਲਤਾਨਪੁਰ ਦੀ ਧਰਤੀ ਤੋਂ ਗੁਰੂ ਨਾਨਕ ਸਾਹਿਬ ਪਹਿਲੇ ਪ੍ਰਚਾਰ ਦੌਰੇ 'ਤੇ ਤੁਰੇ ਨੇ, ਉਦੋਂ ਤੱਕ ਦੋਨਾਂ ਸਾਹਿਬਜ਼ਾਦਿਆਂ ਦਾ, ਸ੍ਰੀ ਚੰਦ ਅਤੇ ਲਖਮੀ ਦਾਸ ਦਾ ਜਨਮ ਹੋ ਚੁੱਕਾ ਵਾ। ਜਿੱਦਣ ਬਾਬਾ ਲਹਿਣਾ ਜੀ ਨੂੰ ਕਰਤਾਰਪੁਰ ਸਾਹਿਬ ਦੀ ਧਰਤੀ 'ਤੇ ਗੁਰਿਆਈ ਦੀ ਜ਼ਿੰਮੇਵਾਰੀ ਦਿੱਤੀ ਆ, ਗੁਰੂ ਅੰਗਦ ਸਾਹਿਬ ਨੂੰ ਇਹ ਨਹੀਂ ਕਿਹਾ ਗਿਆ ਕਿ ਤੁਸੀਂ ਆਪਣੇ ਪਰਿਵਾਰ ਕੋਲ ਨਹੀਂ ਜਾਣਾ, ਸਗੋਂ ਭੇਜੇ ਖਡੂਰ ਸਾਹਿਬ ਉਹਨਾਂ ਨੂੰ ਪਰਿਵਾਰ 'ਚ ਭੇਜਿਆ। ਜਿੱਦਣ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਇਹ ਜ਼ਿੰਮੇਵਾਰੀ ਦਿੱਤੀ, ਇਹ ਨਹੀਂ ਕਿਹਾ ਗਿਆ ਆਪਣਾ ਪਰਿਵਾਰ ਛੱਡ ਦਿਓ ਅਤੇ ਇੱਥੇ ਕਿਸੇ ਡੇਰੇ ਦਾ ਮੁਖੀ ਬਣਨਾ ਹੋਵੇ ਤਾਂ ਹੁਣ ਖਾਲੀ ਤਾਂ ਤੁਸੀਂ ਭਰੋ। ਉੱਚੀ ਬੋਲੋ ਭਾਈ, ਪਹਿਲੀ ਗੱਲ ਤਾਂ ਵਿਆਹ ਕਰਾਉਣਾ ਨਹੀਂ, ਜੇ ਕਰਾਇਆ ਉਹਨੂੰ ਕਹਿਣਾ ਤੂੰ ਅੱਜ ਤੋਂ ਬਾਅਦ ਆਪਣਾ ਟੱਬਰ
ਛੱਡ ਦੇ ਅਤੇ ਅਸੀਂ ਰਾਹਗੀਰ ਕਰਦੇ ਹਾਂ ਗੁਰੂ ਨਾਨਕ ਸਾਹਿਬ ਦੇ। ਇੱਥੋਂ ਤਾਂ ਗੱਲ ਸ਼ੁਰੂ ਹੋ ਗਈ। ਜੋਗ ਨਾ ਭਗਵੀ ਕੱਪੜੀ ਜੋਗ ਨਾ ਮੈਲੇ ਵੇਸ ਨਾਨਕ ਘਰ ਬੈਠਿਆਂ ਜੋਗ ਪਾਈਐ ਸਤਿਗੁਰ ਕਾ ਉਪਦੇਸ਼। ਜੋਗ ਨਾ ਭਗਵੀ ਕੱਪੜੀ ਜੋਗ ਨਾ ਮੈਲੇ, ਜੋਗ ਦਾ ਅਰਥ ਹੈ ਮਿਲਾਪ, ਜੋਗ ਦਾ ਅਰਥ ਕੀ ਜੀ ਮਿਲਾਪ। ਜੋਗ ਨਾ ਭਗਵੀ, ਭਗਵੇਂ ਰੰਗ ਦੇ ਗੇਰੂਏ ਰੰਗ ਦੇ ਕੱਪੜੇ ਪਾਇਆ ਵੀ ਮਿਲਾਪ ਨਹੀਂ ਹੋਣਾ ਭਾਈ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਵਾਕ ਹੈ। ਇਹ ਜਦੋਂ ਸ਼ਬਦ ਪੜ੍ਹੇ ਜਾਂਦੇ ਆ ਨਾ, ਉਦੋਂ ਪਾਠ ਮੂੰਹ 'ਚ ਕਰਾਇਆ ਜਾਂਦਾ ਵੀ ਕਿਤੇ ਕਿਸੇ ਦੇ ਕੰਨਾਂ 'ਚ ਇਹ ਤੁਕ ਪੈ ਨਾ ਜਾਵੇ, ਵੀ ਜੇ ਤੁਕ ਕੰਨਾਂ 'ਚ ਪੈ ਗਈ ਤਾਂ ਇਹਨਾਂ ਦਾ ਧਿਆਨ ਸਾਡੇ ਬਾਬੇ ਦੇ ਚੋਲੇ ਵੱਲ ਚੱਲ ਜਾਣਾ ਵੀ ਭਗਵਾਂ ਤਾਂ ਸਾਡਾ ਬਾਬਾ ਵੀ ਪਈ ਫਿਰਦਾ। ਜੋਗ ਨਾ ਭਗਵੀ ਕੱਪੜੀ, ਉੱਚੀ ਬੋਲੋ ਹੁਣ ਕੱਢੋ ਜੀ, ਜੋਗ ਨਾ ਭਗਵੀ ਕੱਪੜੀ ਜੋਗ ਨਾ ਮੈਲੇ ਵੇਸ ਨਾਨਕ ਘਰ ਬੈਠਿਆਂ ਜੋਗ ਪਾਈਐ। ਤੁਹਾਡੇ ਸਾਹਮਣੇ ਦੁਬਾਰਾ ਲਿਆ ਦੋ ਸਕਰੀਨ 'ਤੇ ਇੱਕ ਵਾਰ, ਜੋਗ ਨਾ ਭਗਵੀ ਜੋਗ ਨਾ ਮੈਲੇ। ਅੱਛਾ, ਕਈ ਮੈਲੇ ਕਚੈਲੇ ਕੱਪੜੇ ਪਾਈ ਫਿਰਦੇ ਲੋਕਾਂ ਦੇ ਪ੍ਰਭਾਵ ਪਾਉਣ ਲਈ ਵੀ ਸਾਡੇ ਬਾਬਾ ਜੀ ਨਹਾਉਂਦੇ ਹੀ ਨਹੀਂ। ਤਾਂ ਫਿਰ ਜੇ ਨਾ ਨਹਾਉਣਾ ਬ੍ਰਹਮ ਗਿਆਨ ਤਾਂ ਤੁਸੀਂ ਕਹਿੰਦਾ ਕਰੋ, ਸਾਡੇ ਘਰ ਵੀ ਇੱਕ ਜਵਾਕ ਹੈਗਾ ਉਹਨੂੰ ਫੜ ਕੇ ਨਹਾਉਣਾ ਪੈਂਦਾ, ਉਹ ਨਖੱਤਾ ਜੰਮਿਆ ਹੀ ਬ੍ਰਹਮ ਗਿਆਨੀ। ਜੋਗ ਨਾ ਮੈਲੇ ਵੇਸ ਨਾਨਕ, ਪੜ੍ਹੋ ਸਾਰੇ, ਬੜਾ ਘਰ ਬੈਠਿਆਂ ਉਹਦੇ ਅਰਥ ਪੜ੍ਹੋ ਕੀ ਆ ਭਲਾ ਥੱਲੇ, ਘਰ ਬੈਠਿਆਂ ਦੇ ਅਰਥ ਪੜ੍ਹੋ ਥੱਲੇ, ਗ੍ਰਿਸਤ ਵਿੱਚ ਰਹਿੰਦੇ ਆ, ਘਰ ਦਾ ਅਰਥ ਕੀ ਆ, ਗ੍ਰਿਸਤੀ ਦਾ ਘਰ ਹੁੰਦਾ, ਗ੍ਰਿਸਤੀ ਦਾ ਡੇਰਾ ਨਹੀਂ ਹੁੰਦਾ ਕਦੀ ਵੀ, ਅਤੇ ਸਾਡਾ ਤਾਂ ਪਿਓ ਗ੍ਰਿਸਤੀ ਬਈ। ਗੁਰੂ ਨਾਨਕ ਸਾਹਿਬ ਨੇ ਜਦੋਂ ਰੱਬ ਦੀ ਵਿਆਖਿਆ ਕੀਤੀ ਨਾ, ਆਖਿਆ ਸੋ ਦਰ ਤੇਰਾ ਕਿਹਾ ਸੋ ਘਰ ਕਿਹਾ ਜਿਤ ਬੈ ਸਰਬ ਸੰਭਾਲੇ। ਸਾਡਾ ਤਾਂ ਪਿਓ ਗ੍ਰਿਸਤੀ ਆ, ਸਾਡਾ ਤਾਂ ਬਾਪੂ ਗ੍ਰਿਸਤੀ ਆ ਬਈ, ਕਿਉਂਕਿ ਰੱਬ ਗ੍ਰਿਸਤੀ ਤਾਂ ਹੀ ਤਾਂ ਆਖਾ, ਉਹ ਦਰ ਕਿਹੋ ਜਿਹਾ, ਉਹ ਘਰ ਕਿਹੋ ਜਿਹਾ ਜਿੱਥੇ ਬਹਿ ਕੇ ਤੂੰ ਸਾਰਿਆਂ ਦੀ ਸੰਭਾਲ ਕਰੀ ਜਾਂਦਾ। ਸਾਡੇ ਕੋਲ ਤਾਂ ਪੰਜ ਛੇ ਜੀ ਨਹੀਂ ਸੂਤਰ ਆ ਰਹੇ ਬਈ, ਇਹਨਾਂ ਦੇ ਨਹੀਂ ਖਰਚੇ ਪੂਰੇ ਹੋ ਰਹੇ। ਹੇ ਰੱਬ ਜੀ, ਆ ਸਾਰਾ ਸੰਸਾਰ ਹੀ ਤੇਰਾ ਟੱਬਰ ਵਾ। ਸੋ ਦਰ ਤੇਰਾ ਕਿਹਾ ਸੋ ਘਰ ਜਿੱਤ ਬਹਿ ਸਰਬ ਸੰਭਾਲੇ। ਅਤੇ ਫਿਰ ਗੱਲ ਕਲੀਅਰ ਹੋ ਗਈ ਨਾ, ਸਾਡੇ ਪਿਓ ਗ੍ਰਿਸਤੀ, ਅਤੇ ਫਿਰ ਉਹ ਆਪਣੇ ਪੁੱਤਰ ਨੂੰ ਕਿਵੇਂ ਪ੍ਰਵਾਨ ਕਰੂਗਾ ਕਿ ਤੂੰ ਗ੍ਰਿਸਤ ਤੋਂ ਭਗੌੜਾ ਹੋ ਜਾ। ਜੇ ਤੂੰ ਸਮਝ ਆ ਗਈ ਨਾ ਕਿ ਸਾਡੇ 'ਚ ਸ਼ਰਾਰਤ ਕੀਤੀ ਗਈ ਆ, ਸਾਡੇ 'ਚ ਘੁਸਪੈਠ ਕੀਤੀ ਗਈ ਆ, ਇਹਨੂੰ ਸਮਝਣ ਦੀ ਜ਼ਰੂਰਤ ਆ। ਕੋਈ ਮੰਨੇ ਨਾ ਮੰਨੇ, ਮੈਨੂੰ ਪਤਾ ਕਈਆਂ ਨੂੰ ਇਹ ਗੱਲਾਂ ਹਜਮ ਨਹੀਂ ਹੁੰਦੀਆਂ, ਪਰ ਤੁਹਾਨੂੰ ਕਰਨੀਆਂ ਪੈਣੀਆਂ। ਅੱਜ ਪ੍ਰੋਬਲਮ ਇਹ ਆ, ਤੁਕਾਂ ਤੁਹਾਡੇ ਸਾਹਮਣੇ ਨੇ। ਜਦੋਂ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ 'ਚੋਂ ਪੜ੍ਹੇ ਜਾਂਦੇ ਆ, ਜਿਹੜੇ ਸਿੱਖ ਨੇ ਪਾਠ ਰਖਾਇਆ ਹੁੰਦਾ ਉਹ ਕੋਲ ਹੁੰਦਾ ਹੀ ਨਹੀਂ। ਸਾਡੇ ਤਾਂ ਉਦੋਂ ਆਉਂਦੇ ਆ, ਕਦੋਂ ਭਲਾ, ਜਦੋਂ ਦੋ ਜਾਣੇ ਤਾਬੇ ਪੜ੍ਹਦੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਇਹ ਤੋਂ ਅੰਦਾਜ਼ਾ ਜਿਹਾ ਲਾ ਲੈਂਦੇ ਵੀ ਰਹਿ ਗਿਆ 15-20 ਮਿੰਟਾਂ ਦਾ ਕੰਮ ਬਸ। ਪੰਜਾਬ ਦੇ ਪਿੰਡਾਂ 'ਚ ਇੱਦਾਂ ਹੁੰਦਾ ਸੀ ਕੰਮ, ਹੁਣ ਆਮ ਬੰਦੇ ਨੂੰ ਬਣ ਨਹੀਂ ਸੀ ਪਤਾ, ਉਹਨਾਂ ਕਹਿਣਾ ਪੁੱਤ ਕਿੰਨਾ ਕੁ ਰਹਿ ਗਿਆ ਕੰਮ, ਕਹਿੰਦਾ ਜਦੋਂ ਦੋ ਜਾਣੇ ਪਾਉਣ ਲੱਗ ਪਏ ਸਮਝ ਲਓ 20-25 ਮਿੰਟਾਂ ਦਾ ਕੰਮ ਰਹਿ ਗਿਆ। ਮੈਂ ਕਈ ਵਾਰੀ ਸੋਚਦਾ ਵੀ ਤੁਸੀਂ ਵਿੱਚੋਂ ਸ਼ੁਰੂ ਕਰ ਦੋ ਬੰਦੇ ਬਿਠਾ ਕੇ, ਕਈਆਂ ਨੇ ਤੁਰ ਪੈਣਾ ਥਾਲੀ 'ਚ ਦਾਣੇ ਪਾ ਕੇ ਵੀ ਭੋਗ ਪੈਣ ਲੱਗ ਪਿਆ। ਅਸੀਂ ਤਾਂ ਇੰਨੇ ਝੱਲੇ ਹਾਂ, ਇਸੇ ਕਰਕੇ ਸਾਡੇ ਸਿਰ 'ਤੇ ਲੀਡਰਸ਼ਿਪ ਵੀ ਗਲਤ ਬੈਠੀ ਅਤੇ ਦੇਹਧਾਰੀ ਬਾਬੇ ਵੀ ਸਾਡੇ 'ਤੇ ਬਹਿ ਗਏ ਪਖੰਡੀ ਬਣ ਕੇ। ਜਦੋਂ ਅਸੀਂ ਆਪ ਬਾਣੀ ਪੜ੍ਹਾਂਗੇ, ਆਪ ਸਮਝਾਂਗੇ, ਕੋਈ ਪਾਬੰਦੀ ਥੋੜ੍ਹਾ ਤੁਹਾਡੇ 'ਤੇ। ਤੁਸੀਂ ਗੁਰਬਾਣੀ ਨੂੰ ਸਮਝੋ, ਪੜ੍ਹੋ, ਵਿਚਾਰੋ ਗੁਰੂ ਸਾਹਿਬ ਜੀ ਦਾ, ਭਾਵੇਂ ਇੱਕ ਪੰਗਤੀ ਰੋਜ਼ ਪੜ੍ਹੋ, ਆਪ ਵਿਚਾਰੋ, ਆਪ ਸਵਾਦ ਲਓ, ਆਨੰਦ ਲਓ ਗੁਰਬਾਣੀ ਦਾ ਵੀ ਗੁਰੂ ਸਾਹਿਬ ਦੀ ਬਾਣੀ ਕੀ ਕਹਿ ਰਹੀ ਆ। ਇਹ ਕੁਟੰਬ ਤੂੰ ਜੇ ਦੇਖਦਾ, ਕਿਹੜਾ ਚੇਤਾ ਰੱਖਿਓ, ਕਿਹੜਾ ਕੁਟੰਬ, ਮਨ ਦਾ ਕੁਟੰਬ ਹੈ ਇੱਥੇ, ਤਨ ਦਾ ਨਹੀਂ। ਤਨ ਦੇ ਕੁਟੰਬ ਬਾਰੇ ਤਾਂ ਬਾਣੀ ਆਉਂਦੀ ਹੈ, ਧਿਆਨ ਰੱਖ ਮਾਂ ਦਾ, ਧਿਆਨ ਰੱਖ ਪਿਓ ਦਾ, ਧਿਆਨ ਰੱਖ ਆਪਣੀ ਵਾਈਫ ਦਾ, ਬੱਚਿਆਂ ਦਾ। ਗੈਰ ਜ਼ਿੰਮੇਵਾਰੀ ਥੋੜ੍ਹਾ ਬਾਣੀ ਸਿਖਾ ਰਹੀ ਤੈਨੂੰ ਵੀ ਤੂੰ ਗੈਰ ਜ਼ਿੰਮੇਵਾਰ ਬਣ ਜਾ ਬਈ।
ਜੇ ਇੱਕ ਬੰਨੇ ਬਾਣੀ ਕਹਿੰਦੀ ਤੂੰ ਗ੍ਰਿਸ਼ ਜ਼ਿੰਮੇਵਾਰ ਬਣਨਾ, ਦੂਜੇ ਇਹ ਕੁੱਟਾਂ ਵਾ ਤੂੰ ਜੇ ਦੇਖਦਾ ਚੱਲੇ ਨਾ ਹੀ ਤੇਰੇ ਨਾਲ, ਸਾਥ ਤੇਰੇ ਚੱਲੇ ਨਾ ਹੀ, ਤਿਸ ਨਾਲ ਕਿਉਂ ਚਿੱਤ ਲਾਈਐ? ਕਿਉਂ ਨਹੀਂ ਚਿੱਤ ਲਾਉਣਾ ਵੀ ਆਪਣੇ ਬਾਪੂ ਨਾਲ? ਕਿਉਂ ਨਹੀਂ ਚਿੱਤ ਲਾਉਣਾ ਆਪਣੀ ਦਾਦੀ ਨਾਲ? ਉਹਨੇ ਪੈਦਾ ਕੀਤਾ ਹੈ, ਉਹਨੇ ਮਾਂ ਨੇ ਜੰਮਿਆ ਹੈ, ਉਹਨੇ ਜਵੈਣ ਚਿੱਤ ਚਿੱਤ ਕੇ ਮੂੰਹ 'ਚ ਪਾਈ ਹੈ, ਉਹਦਾ ਅੱਧਾ ਥੁੱਕ ਤੇਰੇ ਮੂੰਹ 'ਚ ਗਿਆ ਹੈ, ਅੱਜ ਤੂੰ ਮੁਨਕਰ ਹੋ ਗਏ? ਲੱਗਦਾ ਨਹੀਂ ਇਹਨਾਂ ਤੁਕਾਂ ਦੀ ਗਲਤ ਵਿਆਖਿਆ ਕਰ ਕਰਕੇ ਸਾਡੇ ਦਿਮਾਗ 'ਚ ਐਸਾ ਪਾਤਾ ਵੀ ਇਹ ਤੇਰੇ ਨਾਲ ਨਹੀਂ ਜਾਣਾ, ਭੱਜਾ ਇਹਨੂੰ ਛੱਡ ਕੇ, ਇਹ ਕਾਲਖੀ ਹੈ। ਹੁਣ ਬਾਣੀ ਕੀ ਕਹਿ ਰਹੀ ਹੈ? ਚੱਲੇ ਨਾ ਹੀ ਤੇਰੇ ਨਾਲੇ। ਇੱਥੇ ਗੱਲ ਮਨ ਦੇ ਟੱਬਰ ਦੀ ਹੋ ਰਹੀ ਹੈ, ਤਨ ਦੇ ਟੱਬਰ ਦੀ ਗੱਲ ਨਹੀਂ ਹੋ ਰਹੀ। ਅਸੀਂ ਨਾ ਮਿਲਾਵਟ ਕਰ ਦਿੱਤੀ, ਅਸੀਂ ਇਕੱਠੀ ਕਰ ਦਿੱਤੀ ਗੱਲ, ਅਸੀਂ ਤਨ ਦੇ ਅਤੇ ਮਨ ਦੇ ਟੱਬਰ ਨੂੰ ਇਕੱਠਾ ਕਰਤਾ। ਮੰਨ ਲਓ ਹੁਣ ਕਿਸੇ ਡੇਰੇ 'ਚ ਕਿਸੇ ਗੁਰਦੁਆਰੇ ਇਹ ਕੁੱਟਾਂ ਵੀ ਤੂੰ ਜੇ ਦੇਖਦਾ ਦੀ ਵਿਆਖਿਆ ਹੋਵੇ, ਚੱਲੇ ਨਾ ਹੀ ਤੇਰੇ ਨਾਲੇ, ਅਤੇ ਬੰਦੇ ਦੇ ਦਿਮਾਗ 'ਚ ਇਹ ਹੋਣਾ ਨਾ ਹੁਣ ਬਸ ਬੱਚੇ ਵਿਆਹ 'ਤੇ, ਹੁਣ ਮੈਂ ਡੇਰੇ ਚੱਲ ਜਾਣਾ ਪੱਕਾ ਹੀ, ਹੁਣ ਮੈਂ ਪੱਕਾ ਹੀ ਕਿਸੇ ਧਾਰਮਿਕ ਸਥਾਨ 'ਤੇ ਬਹਿ ਜਾਣਾ ਜਾ ਕੇ, ਹੁਣ ਮੈਨੂੰ ਆਪਣੇ ਪਰਿਵਾਰ ਦੀ, ਕਿਉਂਕਿ ਬਾਣੀ 'ਚ ਲਿਖਿਆ ਚੱਲੇ ਨਾ ਹੀ ਤੇਰੇ, ਉੱਚੀ ਬੋਲੋ ਚੱਲੇ ਨਾ ਹੀ ਤੇਰੇ, ਸਾਥ ਤੇਰੇ ਅਤੇ ਇਸ ਨਾਲ ਕਿਉਂ ਕਿਉਂ? ਹੁਣ ਤੁਸੀਂ ਜਿੰਨੇ ਬੈਠੇ ਜੇ, ਜਿਹੜੇ ਲਾਈਵ ਘਰਾਂ ਸੁਣ, ਦੱਸਿਓ ਆਪਣੇ ਪਰਿਵਾਰ ਚਿੱਤ ਨਹੀਂ ਲਾਉਣਾ ਚਾਹੀਦਾ, ਬੋਲ ਕੇ ਦੱਸਿਓ। ਹੁਣ ਮੰਨ ਲਓ ਨਿਆਣਿਆਂ ਨੂੰ ਬਿਮਾਰ ਹੋਵੇ ਤਾਂ ਤੁਸੀਂ ਅੱਗੇ ਪੜ੍ਹ ਕੇ ਸੁਣਾ ਦਿਓ, ਬਾਣੀ 'ਚ ਲਿਖਿਆ ਭਾਈ ਚਿੱਤ ਨਹੀਂ ਲਾਉਣਾ, ਨਾ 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 ਨਾ, ਬਾਣੀ 'ਚ ਸੁਣ ਕੇ ਆਇਆ ਮੈਂ, ਤਾਂ ਚਿੱਤ ਨਹੀਂ ਲਾਉਣਾ। ਉਹ ਜਿਹੜੀ ਚਾਰ ਲਾਵਾਂ ਲੈ ਕੇ ਵਿਆਹ ਕੇ ਲੈ ਕੇ ਆਇਆ, ਲਾਉਣਾ ਪੈਣਾ ਚਿੱਤ ਤੈਨੂੰ, ਪਰਿਵਾਰ ਵੇਖਣਾ ਪੈਣਾ, ਜ਼ਿੰਮੇਵਾਰੀਆਂ ਸਾਂਭਣੀਆਂ ਪੈਣੀਆਂ ਨੇ, ਉਹਦੀ ਜ਼ਿੰਮੇਵਾਰੀ ਵੀ ਹੈ, ਮਾਂ ਬਾਪ ਪ੍ਰਤੀ ਵੀ ਜ਼ਿੰਮੇਵਾਰੀ ਨਿਭਾਉਣੀ ਪੈਣੀ ਹੈ, ਬੱਚਿਆਂ ਪ੍ਰਤੀ, ਸਮਾਜ ਪ੍ਰਤੀ। ਸੋਹਣਾ ਸਮਾਜ ਬਣੇਗਾ ਨਾ, ਜੀਵਨ ਖੂਬਸੂਰਤ ਬਣੇਗਾ ਨਾ। ਚੱਲੇ ਨਾ ਹੀ ਤੇਰੇ ਨਾਲੇ, ਇੱਥੇ ਮਨ ਦੇ ਟੱਬਰ ਦੀ ਗੱਲ ਹੋ ਰਹੀ ਹੈ, ਚੱਲੇ ਨਾ ਹੀ ਤੇਰੇ ਨਾਲੇ, ਸਾਥ ਤੇਰੇ ਚੱਲੇ ਨਾ ਹੀ। ਮਨ ਨੂੰ ਕਿਹਾ, ਮਨਾ ਜਦੋਂ ਦੁਖੀ ਹੋਣਾ ਉਦੋਂ ਅੱਖਾਂ ਨੇ ਦੁਖੀ ਨਹੀਂ ਹੋਣਾ, ਉਦੋਂ ਕੰਨਾਂ ਨੇ ਦੁਖੀ ਨਹੀਂ ਹੋਣਾ, ਉਦੋਂ ਪੁੱਜਣਾ ਤੂੰ ਆ, ਤਪਤ ਕੜਾਹਾ ਬੁੱਝ ਗਏ ਹੋ। ਜਿਹੜਾ ਦਰਕੜਾਹਾ ਤਪਦਾ ਸੀ ਨਾ, ਉਹ ਜੀਓ ਤਪਤ ਹੈ ਬਾਰੋ ਬਾਰ, ਉਦੋਂ ਜੀ ਨੇ ਤਪਣਾ। ਚੱਲੇ ਨਾ ਹੀ ਤੇਰੇ ਨਾਲੇ, ਸਾਥ ਤੇਰਾ ਚੱਲੇ, ਤਿਸ ਨਾਲ ਕਿਉਂ, ਫਿਰ ਉਹਦੇ ਨਾਲ ਚਿੱਤ ਲਾਉਣਾ ਹੀ ਕਿਉਂ? ਐਸਾ ਕੰਮ ਮੂਲੇਦਾਰ ਸਮਝਦੇ ਹੋ, ਭੁੱਲ ਕੇ ਵੀ ਨਾ ਕਰੀ, ਭੁੱਲ ਕੇ ਵੀ ਮੂਲੇ ਨਾ ਖਿੱਚੇ, ਐਸਾ ਕੰਮ ਕਿੱਡਾ ਪਿਆਰਾ ਬਚਨ, ਮੂਲੇ ਨਾ ਕੀਚੈ ਜਿੱਤ। ਸਾਧ ਸੰਗਤ ਜੀ, ਅੱਜ ਤੱਕ ਕੋਈ ਬੰਦਾ ਚੰਗਾ ਕੰਮ ਕਰਨ ਤੋਂ ਬਾਅਦ ਪਛਤਾਉਂਦਾ ਵੇਖਿਆ? ਚੰਗੇ ਕੰਮ ਕਰਨ ਤੋਂ ਬਾਅਦ ਕਦੀ ਪਛਤਾਵਾ ਨਹੀਂ ਹੁੰਦਾ। ਤੁਸੀਂ ਆਪਣੇ ਕਿਸੇ ਦੋਸਤ ਦੀ ਹੈਲਪ ਕੀਤੀ ਪਰ ਉਹਨੇ ਤੁਹਾਡੀ ਕਦਰ ਨਹੀਂ ਜਾਣੀ, ਤੁਹਾਨੂੰ ਫਿਰ ਵੀ ਪਛਤਾਵਾ ਨਹੀਂ ਹੋਣਾ, ਤੁਸੀਂ ਕਹਿਣਾ ਮੈਂ ਤਾਂ ਆਪਣੇ ਵੱਲੋਂ ਚੰਗਾ ਕੀਤਾ ਇਹਨਾਂ, ਨਹੀਂ ਉਹਨੇ ਮੁੱਲ ਪਾਇਆ ਅਤੇ ਉਹਦੀ ਉਹ ਜਾਣੇ, ਮੈਂ ਤਾਂ ਆਪਣੇ ਵੱਲੋਂ ਗਲਤ ਨਹੀਂ ਨਾ ਕੀਤਾ। ਮੰਨ ਲਓ ਕਿਸੇ ਬੱਚੇ ਨੇ ਮਾਂ ਬਾਪ ਦੀ ਸੇਵਾ ਨਹੀਂ ਕੀਤੀ, ਉਹਨੂੰ ਸਾਰੀ ਜ਼ਿੰਦਗੀ ਪਛਤਾਵਾ ਹੋਏਗਾ ਨਾ, ਪਰ ਜਿਹਨੇ ਕੀਤੀ ਹੈ ਉਹਨੂੰ ਪਛਤਾਵਾ ਹੋਏਗਾ ਕੋਈ? ਮੰਨ ਲਓ ਕਿਸੇ ਨੂੰਹ ਨੇ, ਕਿਸੇ ਪੁੱਤ ਨੇ ਮਾਂ ਬਾਪ ਦੀ ਕੇਅਰ ਕੀਤੀ ਪਰ ਮਾਂ ਬਾਪ ਨੇ ਕਦਰ ਨਹੀਂ ਜਾਣੀ, ਮੰਨ ਲਓ ਐਗਜ਼ੈਂਪਲ ਹੈ, ਉਹਨੂੰ ਤਾਂ ਨਹੀਂ ਕੋਈ ਪਛਤਾਵਾ, ਉਹ ਕਹਿੰਦੇ ਮੈਂ ਆਪਣਾ ਫਰਜ਼ ਨਿਭਾਇਆ, ਉਹਨਾਂ ਮੁੱਲ ਨਹੀਂ ਪਾਇਆ ਅਤੇ ਉਹਨਾਂ ਉਹ ਜਾਣੇ, ਮੈਂ ਤਾਂ ਆਪਣੇ ਵੱਲੋਂ ਇਮਾਨਦਾਰੀ ਨਾਲ ਜ਼ਿੰਮੇਵਾਰੀ ਨਿਭਾਈ ਹੈ ਨਾ। ਚੰਗਾ ਕੰਮ ਕਰਨ ਤੋਂ ਬਾਅਦ ਕਦੀ ਵੀ ਪਛਤਾਵਾ ਨਹੀਂ ਹੁੰਦਾ, ਅਤੇ ਬਾਣੀ 'ਚ ਕੀ ਲਿਖਿਆ, ਐਸਾ ਕੰਮ ਮੂਲੇ ਨਾ ਕੀਚੈ ਜਿੱਤ, ਅੰਤ ਪਛੋਤਾਈਏ। ਅੰਤ ਸਮਝਦੇ ਹੋ, ਅੰਤ ਦਾ ਭਾਵ ਇਹ ਨਹੀਂ ਮਰਨ ਵੇਲੇ, ਅੰਤ ਦਾ ਭਾਵ ਹੈ ਜਿਹੜੇ ਕੰਮ ਕਰਨ ਤੋਂ ਬਾਅਦ ਅਖੀਰ 'ਤੇ ਤੈਨੂੰ ਇੱਦਾਂ ਸਿਰ ਮਾਰਨਾ ਪਵੇ, ਉਹ ਮਨਾ ਇਹ ਕੀ ਹੋ ਗਿਆ ਤੇਰੇ ਕੋਲੋਂ, ਕਿਉਂ ਕੀਤਾ ਇਹ ਕੰਮ, ਜਿੱਤ ਅੰਤ ਪਛੋਤਾਈਏ। ਫਿਰ ਕੀ ਕਰੀਏ? ਸਤਿਗੁਰੂ ਕਾ ਉਪਦੇਸ਼ ਸੁਣ, ਤੂੰ ਕੀ ਸੁਣ? ਸਤਿਗੁਰੂ ਕਾ। ਅੱਛਾ, ਗੁਰੂ ਅਮਰਦਾਸ ਜੀ ਬੈਠੇ ਆਪ ਆ ਅਤੇ ਕਹਿੰਦੇ ਸਤਿਗੁਰੂ ਦਾ ਉਪਦੇਸ਼ ਸੁਣੋ। ਮਹਾਰਾਜ ਕਿਹੜਾ ਕਹਿੰਦੇ? ਆਵੋ ਸਿੱਖ ਸਤਿਗੁਰੂ ਕੇ ਪਿਆਰੇ, ਉਹ ਕੀ ਕਰੋ ਆਣ ਕੇ? ਅੱਛਾ, ਬੈਠੇ ਆਪ ਆ ਗਾਉਣ ਲਈ ਬਾਣੀ ਕਹਿ ਰਹੇ ਆ, ਅਤੇ ਅੱਜ ਕੱਲ੍ਹ ਦੇਹਧਾਰੀ ਬਾਬੇ ਕੀ ਆਉਂਦੇ ਭਲਾ? ਉਹ ਕਹਿੰਦੇ ਸਾਨੂੰ ਘਰ ਸਦੋ, ਸੋਫੇ 'ਤੇ ਚਿੱਟੀ ਚਾਦਰ ਵਿਛਾਓ, ਅੱਗੇ ਹੁਣ ਤੁਸੀਂ ਬੋਲੋ। ਆਪ ਬਹਿ ਜਾਂਦੇ ਸੋਫੇ 'ਤੇ ਅਤੇ ਘਰ ਦੇ ਜੀ ਕਿੱਥੇ ਬਹਿੰਦੇ ਆ? ਉਹ ਬੋਲੋ ਭਾਈ ਥੱਲੇ ਪੈਰਾਂ 'ਚ। ਅਤੇ ਗੁਰੂ ਅਮਰਦਾਸ ਜੀ ਕੀ ਆਉਂਦੇ ਆ?
जे आना ना तो बाणी गायो, बाणी गायो बैठे आप आवो सिख सतगुरु के प्यारियो गावो बाणी तो गावो बाणिया सिर बाणी जिनको नदर कर्म होवे हिरदय तिना समाणी पीवो अमृत आए अमृत जड़ा मन ने पीना रोज खंडे की पौल एक बारी ले जाती है मन अमृत रोज पींदा मन ने अमृत रोज पीना है आना आप अमृत पी रहे हैं पाठ के रूप च पीना है गड्डी चलाउंदे आ ट्रक चलाउंदे आ बस चलाउंदे आ अपने स्टोर ते बैठे हाँ जे तुहाडे कन्न कोई चंगी गल सुन रहे तो तुसीं कन्नां राहीं अमृत पी रहे हो पीवो अमृत सदा रहो हर रंग जपियो सारंग पाणी कहे नानक सदा गावो महाराज किन्नी देर गाउणी है कहिंदे सदा गावो ए सच्ची बाणी इहनूं सदा ही गाउणा सतगुरु का उपदेश सुन तू होवे सतगुरु दा उपदेश तेरे नाल किहनूं क्या मनू ए मन मेरिया तू सदा रहो हर नाले हर नाल रहो तू मन मेरे दुख किहनूं क्या मनू दुख सब अंगीकार ओ करे तेरा कार्ज सब सवारना हुण गल मन दी हो रही है मन दे कार्ज सवर जाने आ मन दे कार्ज किहड़े आ अखां सही वेखण लग पैणगियां कन्न सही सुण लग पैणगे जबान सही बोलण लग पेगी पैर सीधे रस्ते तुर लग पैणगे मन दे आपे कार्ज सवरे गए फिर मन ने दुखी होना ही नहीं मन दा टब्बर सुधर गया ये मन मेरिया तू सदा रहो हर नाले हर नाल रहो तू मन मेरे दुख सब विसारना अंगीकार ओ करे तेरा कार्ज सब सबना गल्ला सो क्यों मनो विसारे कह नानक मन प्यारे तू सदा रहो सतगुरु का उपदेश सारी गल उपदेश ते आउंदी है सतगुरु का उपदेश सुन तू होवे तेरे नाले कहे नानक मन प्यारे वे किन्ने प्यार ना कह रहे महाराज जिवें ना जो प्यो नूं पुत ते प्यार आवे ना कई कहता आ मेरा प्यारा पुत बाणी च ना जिवें आपां बाप खुश होवे कई वी अपने पुत्र नूं लाल कह के नहीं बुलाउंदा आ मेरा लाल आ मेरा शेर इदां बाणी च क्या मेरे लाल भलो रे भलो भलो हर मंगणा मेरे लाल भलो रे भलो रे भलो हर बड़ा ही भला हे मेरे लाल बड़ा ही भला बड़ा ही भला बड़ा ही चंगा कि रब दे कोल आके रब नूं ही मंग लेना गुरु दे कोल आण के गुरु नूं ही मंग लेना ये सब तो नेक काम है दुनिया का जे तू गुरु कोल आया ना गुरु कोलों ना मंग गुरु नूं मंग ला हुण बच्चा उहनूं भुख लगती है वह माँ मंगदा उहनूं पता माँ आ गई दुध दा उहने प्रबंध आपे कर देना तू पदार्थ मंगदा है पदार्थ मिल जाते ने प्यो फिर ही मिलता अज जो तेरे को गुरु आएगा गुरु की विचार आएगी फिर तो प्यारिया घर सधारण भी होगा ना खुशी होएगी खेड़ा होएगा एक बेनती अखीर ते करा जिदा कुटुंब की गल आप की इदा एक घर है जिथे साडा तन रहिंदा साडा टब्बर रहिंदा एक मन का भी घर वा मन बारे बाणी पता की लिखा मन का घर बनता ही नहीं सारी जिंदगी इहनूं तो लिखा बाज थूनिया छपरा थामिया नी घरिया घर पाया रे इन घरा ही आ मन घरा ही आ मन का घर नहीं हुंदा तुसीं वेखो कई वारी जिहड़े बंदे पुठे काम करदे आ तन उहनां दा रात नूं घर चला जांदा मन उहनां दे नाल जांदा ही नहीं मन कितें होर बैठा है हुण नशे करन वाले बंदे दा मन हुण बहुत सोहणा खाणा बणिया होवे पर नशे तों बिना बंदे नूं खाणा ना खांदा होवे उहदा मन कितें हुंदा उस वेले भला उहदा मन कितें होर दूजे उहदा मन उत्थे है इदा वकारी बंदे दा मन कितें होर तुरिया फिरदा इस नूं आखिया सी ये बाज थूनिया छपरा थामिया नी घरिया घर पाया रे इन घरा सी इन्हें घर पा लिया तो मन का घर कहड़ा है निज घर महल पावो सुख सहजे बौर ना होएगो फेरा नानक बद्दा घर तहां जिथे मृत ना जन्म जरा तीन गल आ गई हुण मन का उस अवस्था च घर बन गया जिथे मृत्यु नहीं हैगी जिथे मन किसी का वेख के मरदा नहीं आ तो जिथे जन्म नहीं हुंदा क्योंकि जो मरना नहीं तो जमना कितों होना फिर जिथे मृत ना जन्म तो जरा जरा कहते बुढ़ेपे फिर मन तो बुढ़ेपा आता ही नहीं फिर गुरमुख बुढ़े कदे ना ही जिन्हें अंतर सुरत गया
ਫਿਰ ਗੁਰਮੁਖ ਭਾਵੇਂ 100 ਸਾਲ ਦਾ ਵੀ ਹੋ ਜਾਵੇ ਬੁੱਢਾ ਹੁੰਦਾ ਹੀ ਨਹੀਂ, ਕਿਉਂਕਿ ਬੁੱਢਾ ਸੁਰਤ ਕਰਕੇ ਹੋਣਾ, ਸੁਰਤ ਜਵਾਨ ਹੈ। ਕਿਉਂ ਜਵਾਨ ਆ? ਕਿਉਂਕਿ ਸਾਹਿਬ ਮੇਰਾ ਨੀਤ ਨਵਾਂ ਵਾ, ਉਹ ਰੋਜ਼ ਨਿੱਤ ਨਵੇਂ ਸਾਹਿਬ ਨਾਲ ਸਾਂਝ ਪਾਉਣ ਕਰਕੇ ਸੁਰਤ ਜਵਾਨ ਰਹਿੰਦੀ ਆ। ਅਤੇ ਦੂਜੇ ਬੰਨੇ ਮਨਮੁੱਖ ਬਾਲਕ ਵਿਰਧ ਸਮਾਨ ਹੈ, ਮਨ ਦੇ ਪਿੱਛੇ ਤੁਰਨ ਵਾਲਾ 20-25 ਸਾਲ ਦਾ ਹੀ ਬੁਢੇਪਾ ਆ ਜਾਂਦਾ ਉਹਦੇ ਜੀਵਨ 'ਚ। ਕਿਉਂ? ਕਿਉਂਕਿ ਸੁਰਤ ਜਵਾਨ ਨਹੀਂ ਹੁੰਦੀ। ਬਸ ਇੱਦਾਂ ਸਮਝਣਾ ਸਤਿਗੁਰ ਦੀ ਬਾਣੀ ਨੂੰ ਕਿ ਕਹੇ ਨਾਨਕ ਮਾਨੇ ਪਿਆਰੇ ਤੂੰ ਸਦਾ ਸੱਚ ਸੰਭਾਲੇ। ਆਓ ਆਪਣੀ ਜ਼ਿੰਦਗੀ ਦਾ ਟਾਰਗੇਟ ਮਿਥੀਏ ਕਿ ਮਨਾ ਤੂੰ ਸੱਚ ਨੂੰ ਸੰਭਾਲ, ਸੱਚ ਦੀ ਕਦਰ ਕਰ। ਅਤੇ ਆਓ ਜਦੋਂ ਮਨ ਚੰਗਾ ਸੋਚੇਗਾ, ਸੱਚ ਨੂੰ ਸੰਭਾਲਾਂਗੇ, ਫਿਰ ਸਾਡੀ ਦੁਨੀਆ, ਫਿਰ ਸਾਡਾ ਪਹਿਲਾਂ ਤਾਂ ਮਨ ਦਾ ਟੱਬਰ ਸੋਹਣਾ ਬਣੇਗਾ। ਜਦੋਂ ਮਨ ਦਾ ਟੱਬਰ ਸੋਹਣਾ ਬਣ ਗਿਆ ਨਾ, ਤਨ ਨਾਲ ਸੰਬੰਧ ਰੱਖਣ ਵਾਲੀ ਫੈਮਿਲੀ ਆਪਣੇ ਆਪ ਹੀ ਵਧੀਆ ਬਣ ਜਾਣੀ। ਫਿਰ ਕੋਈ ਘਰ ਸੁੱਖ ਵਸਿਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਆਓ ਇੱਕ ਵਾਰ ਧੰਨਵਾਦ ਕਰੀਏ ਸਤਿਗੁਰ ਦਾ, ਫਿਰ ਸਮਾਪਤੀ ਹੈ ਜੀ। ਭੂਲੇ ਮਾਰਗ ਜਿਨੈ ਬਤਾਇਆ, ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰਵਡ ਪਾਗੀ ਪਾਇਆ, ਐਸਾ ਗੁਰਵਡ ਪਾਗੀ ਪਾਇਆ। ਵਾਹ ਵਾਹ, ਐਸਾ ਗੁਰਵਡ ਪਾਗੀ ਪਾਇਆ, ਐਸਾ ਗੁਰਵਡ ਪਾਗੀ ਪਾਇਆ, ਕੋਟਾਨ ਕੋਟ ਸ਼ੁਕਰਾਨਾ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ, ਜਿਨ੍ਹਾਂ ਨੇ ਸਾਨੂੰ ਉੱਦਮ ਚਾਓ ਪ੍ਰੇਰਨਾ ਬਖਸ਼ਿਸ਼ ਕੀਤੀ। ਸਤਿਗੁਰੂ ਜੀ ਦੀ ਗੋਦ ਵਿੱਚ ਸ਼ਾਮਾਂ ਦੇ ਦੀਵਾਨ ਦੀ ਆਪਾਂ ਸਾਰੇ ਨੇ ਹਾਜ਼ਰੀ ਭਰੀ ਹੈ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਆਪਣੀ ਰਜਿਵਿਆਂ ਭਰੀ ਜ਼ਿੰਦਗੀ 'ਚੋਂ ਸਮਾਂ ਕੱਢ ਕੇ ਸ਼ਾਮਾਂ ਦੇ ਦੀਵਾਨ ਵਿੱਚ ਹਾਜ਼ਰੀ ਭਰੀ ਹੈ। ਰਲ ਮਿਲ ਕੇ ਆਪਾਂ ਬਾਣੀ ਦੀਆਂ ਵਿਚਾਰਾਂ ਦੀ ਸਾਂਝ ਪਾਈ ਹੈ, ਜਿੱਥੇ ਸਾਰੀ ਸੰਗਤ ਦਾ ਧੰਨਵਾਦ, ਪ੍ਰਬੰਧਕ ਵੀਰਾਂ ਦਾ ਧੰਨਵਾਦ, ਸਤਿਕਾਰਯੋਗ ਗ੍ਰੰਥੀ ਸਾਹਿਬਾਨ, ਰਾਗੀ ਸਾਹਿਬਾਨ, ਉੱਥੇ ਸਾਡੇ ਪਿਆਰੇ ਵੀਰ ਸ਼ਾਰਾ ਭਾਅ ਜੀ ਜਿਹੜੇ ਸਾਰੀ ਇਹ ਲਾਈਵ ਦੀ ਸੇਵਾ ਕਰਦੇ ਨੇ। ਘਰ ਬੈਠੀਆਂ ਸੰਗਤਾਂ ਵੀ ਦੇਸ਼ ਵਿਦੇਸ਼ ਵਿੱਚ ਸਾਰਾ ਸਮਾਗਮ ਸਰਵਣ ਕਰ ਰਹੀਆਂ ਨੇ, ਧੰਨਵਾਦ ਹੈ। ਕਿਉਂਕਿ ਇੱਕ ਟੀਮ ਵਰਕ ਹੁੰਦਾ ਜਦੋਂ ਆਪਾਂ ਰਲ ਮਿਲ ਕੇ ਕੰਮ ਕਰਦੇ ਹਾਂ। ਗੁਰੂ ਬਖਸ਼ਿਸ਼ ਕਰੇ ਸਾਰਿਆਂ ਦੀਆਂ ਕੀਤੀਆਂ ਸੇਵਾਵਾਂ ਥਾਂਏ ਪੈਣ। ਅਦਬ ਸਤਿਕਾਰ ਨਾਲ ਫਤਿਹ ਬੁਲਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਂ ਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਿਵਾਰ ਪ੍ਰਿਆ, ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉਂ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀਂ ਘਰ ਤੇਰਾ, ਸਦਾ ਸਿਫਤ ਸਲਾਹ ਤੇਰੀ, ਨਾ ਮਨ ਵਸਾਵੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀਂ ਘਰ ਤੇਰਾ, ਸਾਚਾ ਨਾ ਮੇਰਾ ਆਧਾਰੋ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾ ਮੇਰਾ ਆਧਾਰੋ। ਵਾਜੇ ਪੰਚ ਪੰਚ ਦੋ ਤੁਧ ਵਸ ਕੀਤੇ, ਕਾਲ ਕੰਠ ਕੁਮਾਰਿਆ। ਕਹਿ ਨਾਨਕ ਤੈਂ ਸੁਖ ਹੋਆ, ਤਿਤ ਕਰ ਅਨਹਦ ਵਾਜੇ, ਆਨੰਦ ਸੁਣੋ ਵਡ ਭਾਗੀਓ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ।
संत साजन पै सरासे पूरे गुर ते जानी सुनते पुनीत सतगुर रहया पर पूरे बिनवंत नानक गुर चरण लागे वाजे अनहद तूरे। वाहिगुरु जी का खालसा वाहिगुरु जी की फतेह। तू ठाकुर तुम ਚੜ੍ਹਦੀ ਕਲਾ ਵਾਸਤੇ ਅਰਦਾਸ ਚਮਕੌਰ ਸਿੰਘ ਗਰੇਵਾਲ ਸਮੂਹ ਪਰਿਵਾਰ ਦੇ ਤੰਦਰੁਸਤੀ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ
ਕੌਮੜੀ ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਤੇ ਪਰ ਅੰਤ ਕਰ ਕੇ ਸਾਰੇ ਪਰਿਵਾਰਾਂ ਦੇ ਸਿਰਾਂ ਤੇ ਮਿਹਰ ਭਰੇ ਹੱਥ ਕੱਢਣਾ ਜਦੋਂ ਤੁਹਾਨੂੰ ਸਿੱਖੀ ਜੀਵਨ ਚੜ੍ਹਦੀ ਕਲਾ ਵਿੱਚ ਪ੍ਰਸ਼ਟ ਕਰਨੀਆਂ ਕਾਰੋਬਾਰ ਤੇ ਪਾਣੀ ਵਿੱਚ ਵਰਤਾਂ ਪਾਉਣੀਆਂ ਬੱਚਿਆਂ ਦੀ ਨਵੀਂ ਆਜੂ ਵਿਦਿਆ ਦੋਨੋਂ ਦੀ ਤਾਰ ਤੋਂ ਵਿਸ਼ੇਸ਼ ਕਰਨੀ ਬੱਚਿਆਂ ਨੂੰ ਮਾਪਿਆਂ ਦੇ ਅੱਗੇ ਪੈਰ ਬਣਾਉਣਾ ਆਪ ਜੀ ਦੇ ਪਾਵਨ ਚਰਨਾਂ ਕੁਮਾਰ ਖੇਡਿਆਂ ਸੰਤਾਂ ਦੀ ਹਾਜ਼ਰੀਆਂ ਭਰੀਆਂ ਸਭ ਦੀਆਂ ਹਾਜ਼ਰੀਆਂ ਤੇ ਪੂਰੇ ਫਿਟਾਵਾਂ ਰਸਤਾ ਦਰ ਪ੍ਰਵਾਨ ਕਰਨੀਆਂ ਗੁਰਮਤ ਅਨੁਸਾਰ ਮਨੋਕਾਮਨਾ ਪੂਰਨ ਕਰਨੀਆਂ ਪਾਵਨ ਚਰਨਾਂ ਕੁਮਾਰ ਠੀਕਰਾ ਪ੍ਰਸ਼ਾਦ ਜੀ ਹਾਜ਼ਰ ਹੈ ਧਰਤੀ ਪ੍ਰਵਾਨ ਹੋਈ ਪ੍ਰਵਾਨ ਹੋਇਆ ਪ੍ਰਸ਼ਾਦ ਸਿੰਘ ਵਿੱਚ ਵਰਤੀ ਕਰੋ ਕਿਰਪਾ ਸਿੰਘ ਸੰਤਾਂ ਨੂੰ ਦਿਓ ਤੁਸੀਂ ਪਾਵਨ ਹੁਕਮ ਬਖਸ਼ੋ ਜੀ ਸਹੀ ਗੁਰੂ ਪਿਆਰੇ ਮਿਲਣੇ ਜਿਨ੍ਹਾਂ ਨੇ ਆਪ ਜੀ ਦਾ ਨਾਮ ਕੇ ਤਿਆਰੇ ਨਾਨਕ ਨਾਮ ਚੜ੍ਹਦੀ ਕਲਾ ਮੇਰੇ ਮਾਣੇ ਸਭ ਗਰੀਬ